जुड़ चुके सारे प्यारे प्यारे स्रोतियां का कांछी टीवी के विहड़े में स्वागत है जी। आशा मल जी वालों सारियां नूं प्यारी प्यारी मिठी मिठी निघी निघी जय गुरदेव जय स्वामी वाल्मीक जय भीम जय भारत सत श्री अकाल नमस्कार अदब ना अदाब कहते हुए हमेशा की तरह असी गल्लां बातां च अपना प्रोग्राम लैके आए हाँ। तो अज भी थोड़ी जी मेरिया गल्लां वक्खरियां होणगियां ते नाले जिन्ने भी साढ़े संत हैगे आ बापू मंगलदास संत बल्लां वाले सारे जिन्ने भी संत आ साढ़े सारिआं नूं असी जय गुरदेव भी कहिंदे आ ते सारिआं दी जय भी संतां दी। ते हुण शुरू करदे आ हमेशा दी तरह अज भी थोड़ी जी अलग गल्लां हैगीआं आ ते कई बारी गल्लां इदां दीआं हुंदीआं तां मैनूं उस हिसाब नाल फिर मैं लैके आउंदी हुंदी आ। कहिंदे जिस शरीर नूं लोक सुंदर समझदे हन जे शरीर नूं लोक सुंदर समझदे हन मौत तो बाद वह शरीर सुंदर क्यों नहीं लगता उस नूं घर रखण की बजाए साड़ क्यों दिता जाता है जिस शरीर नूं सोहना मानते हाँ एक बार उसकी चमड़ी उतार के देखो असल हकीकत दिस जाएगी कि अंदर की है अंदर तो बस बीमारियां मूल मूत्र अते कूड़ा ही भरिया है फिर यह संसार किवें हो सकता है इस असल विच शरीर विच कोई सुंदरता नहीं हुंदी सोहणे हुंदे हन व्यक्ति दे कर्म ते उहनां दे विचार ते उस दी बोलबाणी ते उस दा व्यवहार ते उस संस्कार उस दे संस्कार अते उस दा चरित्र जिस दे जीवन विच यह सब कुछ है उही मनुख संसार दा सब तो सोहणा ते सुंदर है उही मनुख सोहणा आ जिहदे कर्म वधिया वह करता आ ते बाकी जिहदा सुभाव वधिया आ ते जिहदी बोलबाणी वधिया आ उही सुंदर आ उही मनुख सोहणा आ। जे हुण तुसीं चेहरे तो सुंदर भी होए तां तुहाडा सुभाव ना सोहणा होया तुहाडी बोलबाणी ना सही होई तां सुंदरता नूं तुसीं की करोगे। लोक जिन्ने भी हैगे जिन्ने भी अपने हैगे आ दुनिया विच सारे लोग बोलबाणी ते चलते आ तुसीं इदां दा अपना सुभाव बनावो जिहड़ा लोकी तुहानूं चेते कन ते याद रखण ते नाले जिद्दां जिहड़ियां इह गल्लां हैगियां बिल्कुल सच हैगा आ ते सुंदरता अपने मन की जिहड़ी तुसीं उहनूं शिकार के रखो मन मंदर आ उहनूं सवार लो उहनूं मंदर की तरह इह नहीं वी मन इधर उधर भटकदा फिरे। ते हुण जिद्दां मैं गल्लां कीतियां आ शरीर साडा इन्ना सुंदर नहीं हैगा ये तो इदा आप एक दूजे नूं कहिंदे उह सोहणा आ उहदा रंग रूप चिट्टा आ नहीं ये गल्लां नहीं होनी चाहीदियां। तो सुभाअ जिहड़ा हुंदा आ उहदी बोलबाणी आ उहदे काम किहड़े करदा उह उहदे ते गल आउंदी आ। तो हुण तुसीं जिद्दां अपने टैलीफोन कर सकदे आ लाइनां खोल दित्तियां आ ते अगे कोल आल वधदे आ। हैलो जी कांछी टीवी दे विहड़े विच स्वागत है जी। हेलो जी मैं मदन बेज रेस्टोरेंट रोटी खा मदन बेज जी थोड़ा स्वागत है जी। हाँ जी मैं पहला आप नु आप दे सारे स्टाफ नु सत श्री अकाल जय गुरुदेव धन्नू तुसी कहना। हाँ जी ते आ तुसी जेड़ा प्रोग्राम लेंदा बहुत वधिया ले आया है जी। देखो जेड़ा जेड़ा भांडा है मिट्टी दा भांडा है। हाँ जी ए हुण जे कहंदे ना जे आदमी को गुण नहीं ਉਹ ਆਦਮੀ ਕਿਸੇ ਕੰਮ ਦਾ ਨਹੀਂ ਇਹ ਨਾ ਇਹ ਕਹੋ ਉਹ ਸੋਹਣਾ ਬਹੁਤ ਹਨ ਕੱਪੜੇ ਬਹੁਤ ਸੋਹਣੇ ਪਾਏ ਹੋ ਇਹ ਨਾ ਦੇਖੋ ਉਹਦੇ ਗੁਣ ਦੇਖੋ ਕਿੱਦਾਂ ਦੇ ਉਹਦੇ ਚ ਗੁਣ ਵਾ ਪਿਆ ਆ ਜੇ ਉਹਦੇ ਚ ਗੁਣ ਹੀ ਹੈ ਨੀ ਤੇ ਸਭ ਤੋਂ ਵੱਡੀ ਜੇ ਕਹਿੰਦੀ ਕਹਿੰਦੀ ਜੇ ਤੁਹਾਡੇ ਪਹਿਲੇ ਗੁਣ ਆ ਤਾਂ ਤੁਹਾਡੀ ਚਿਹਰਾ ਤੁਹਾਡੀ ਤੁਹਾਡੀ ਕੁਰਸੀ ਹੈਗੀ ਤੁਹਾਡੇ ਕੋਲ ਜੇ ਤੁਸੀਂ ਉੱਦਾਂ ਹੀ ਕਹੀ ਜਾਓ ਪੇਸ਼ ਕਰ ਰਿਹਾ ਮਾਤਾ ਦੀਆਂ ਜੀ ਵਧੀਆ ਕਹਿੰਦੇ ਛੂ ਲੇ ਮਾਂ ਕੀ ਚੌਖਟ ਕੋ ਛੂ ਲੇ ਜੋ ਮਾਂ ਕੀ ਚੌਖਟ ਕੋ ਜਰਰਾ ਸਾ ਸਤਾਰਾ ਹੋ ਜਾਏ ਜਾਂ ਜ਼ਿਕਰ ਹੋ ਮਾਂ ਕਾ ਮੰਗਲ ਹੋ ਜੰਨਤ ਕਾ ਨਜ਼ਾਰਾ ਹੋ ਜਾਏ ਮਾਂ ਕੇ ਦਰ ਪਰ ਹਰ ਸ਼ਕਤੀ ਆ ਕਰ ਸੀਚ ਕਰਦੀ ਹੈ ਸਾਰੀ ਦੁਨੀਆ ਮਾਂ ਕੇ ਦਰ ਪੈ ਕਸ਼ਟੋ ਸੇ ਮੁਕਤੀ ਪਾਤੀ ਹੈ ਬੋਲ ਜਕਾਰਾ ਸ਼ੇਰ ਵਾਲੀ ਦਾ ਕਹਿੰਦੇ ਨੱਚ ਲੈਣ ਦੇ ਗਲ ਪਾ ਕੇ ਮਈਆ ਦੀਆਂ ਚੁੰਨੀਆਂ ਕੇ ਅੱਜ ਮੈਨੂੰ ਨੱਚ ਲੈਣ ਦੇ
ਉਹ ਨੱਚ ਲੈਣ ਦੇ ਨੱਚ ਲੈਣ ਦੇ ਗਲ ਪਾ ਕੇ ਮਈਆ ਦੀਆਂ ਚੁੰਨੀਆਂ ਕੇ ਅੱਜ ਮੈਨੂੰ ਨੱਚ ਲੈਣ ਦੇ ਇੱਕ ਇੱਕ ਪੌੜੀ ਤੇਰੀ ਨੱਚ ਨੱਚ ਚੜ੍ਹਨੀ ਪੈਰੀ ਝਾਂਜਰਾਂ ਪਾ ਕੇ ਉਹ ਪੇਟ ਤੇਰੀ ਪਾਣਨੀ ਮੈਨੂੰ ਰੋਕੋ ਨਾ ਉਹ ਟੋਕੋ ਮੈਂ ਤਾਂ ਦਵਾਨੀ ਹੀ ਉਹ ਲੋਕੋ ਮੈਨੂੰ ਲਾਟ ਵਾਂਗ ਅੱਜ ਮੱਚ ਲੈਣ ਦੇ ਉਹ ਨੱਚ ਲੈਣ ਦੇ ਉਹ ਨੱਚ ਲੈਣ ਦੇ ਗਲ ਪਾ ਕੇ ਮਈਆ ਦੀਆਂ ਚੁੰਨੀਆਂ ਕਿ ਅੱਜ ਮੈਨੂੰ ਨੱਚ ਲੈਣ ਦੇ ਉਹ ਕਾਫਰ ਨੇ ਉਹ ਲੋਕੀ ਜਿਹੜੇ ਮਾਂ ਨੂੰ ਨਹੀਂ ਉਹ ਮੰਨਦੇ ਕਾਫਰ ਨੇ ਉਹ ਲੋਕੀ ਜਿਹੜੇ ਮਾਂ ਨੂੰ ਨਹੀਂ ਉਹ ਮੰਨਦੇ ਪੀਰ ਪੈਗੰਬਰ ਔਲੀਏ ਸਮਾਨਾ ਤੋਂ ਨਹੀਂ ਜੰਮਦੇ ਪੀਰ ਪੈਗੰਬਰ ਔਲੀਏ ਸਮਾਨਾ ਤੋਂ ਨਹੀਂ ਸਭ ਨੂੰ ਜੰਮਣ ਵਾਲੀ ਮਾਂ ਮਾਂ ਦਾ ਸਭ ਤੋਂ ਪਹਿਲਾਂ ਨਾਂ ਸਭ ਨੂੰ ਜੰਮਣ ਵਾਲੀ ਮਾਂ ਮਾਂ ਦਾ ਸਭ ਤੋਂ ਪਹਿਲਾਂ ਨਾਂ ਇਹਨਾਂ ਕਾਫਰਾਂ ਤੋਂ ਮੈਨੂੰ ਅੱਜ ਬਚ ਲੈਣ ਦੇ ਉਹ ਨੱਚ ਲੈਣ ਦੇ ਗਲ ਪਾ ਕੇ ਮਈਆ ਦੀਆਂ ਚੁੰਨੀਆਂ ਕਿ ਅੱਜ ਮੈਨੂੰ ਨੱਚ ਲੈਣ ਉਹ ਕਿੰਨੇ ਨੇ ਉਹ ਬਦਨਸੀਬ ਜਿਹੜੇ ਹੱਸਣਾ ਨਹੀਂ ਜਾਣਦੇ ਕਿੰਨੇ ਨੇ ਉਹ ਬਦਨਸੀਬ ਜਿਹੜੇ ਹੱਸਣਾ ਨਹੀਂ ਜਾਣਦੇ ਜਾਣਦੇ ਹੋਏ ਵੀ ਜਿਹੜੇ ਨੱਚਣਾ ਨਹੀਂ ਜਾਣਦੇ ਦੇਖੇ ਗੁਣੀ ਗਿਆਨੀ ਬੰਦੇ ਖਾਂਦੇ ਧਰਮ ਦੇਖੇ ਗੁਣੀ ਗਿਆਨੀ ਬੰਦੇ ਖਾਂਦੇ ਗਊਸ਼ਾਲਾ ਦੇ ਚੰਦੇ ਇਹਨਾਂ ਬੰਦਿਆਂ ਤੋਂ ਮੈਨੂੰ ਬਚ ਲੈਣ ਦੇ ਹੱਸ ਲੈਣ ਦੇ ਉਹ ਨੱਚ ਲੈਣ ਦੇ ਗਲ ਪਾ ਕੇ ਮਈਆ ਦੀਆਂ ਚੁੰਨੀਆਂ ਕਿ ਮੱਝ ਮੈਨੂੰ ਨੱਚ ਲੈਣ ਦੇ ਕਿੰਨੇ ਕਾਫਰ ਨੇ ਉਹ ਚੰਗੀਆਂ ਨੇ ਮੰਦੀਆਂ ਮਈਆ ਜੀ ਉਹ ਤੇਰੀਆਂ ਬੰਦੀਆਂ ਚੰਗੀਆਂ ਨੇ ਮੰਦੀਆਂ ਮਈਆ ਜੀ ਉਹ ਤੇਰੀਆਂ ਬੰਦੀਆਂ ਫਿਰ ਵੀ ਮੈਂ ਬਹੁਤਿਆਂ ਸ਼ਰੀਫਾਂ ਕੋਲੋਂ ਚੰਗੀਆਂ ਫਿਰ ਵੀ ਮੈਂ ਬਹੁਤਿਆਂ ਸ਼ਰੀਫਾਂ ਕੋਲੋਂ ਚੰਗੀਆਂ ਜੰਤਰ ਮੰਤਰ ਨਾ ਕੋਈ ਜਾਣਾ ਮਾਂ ਦੀ ਕਮਲੀ ਕਹਾਣ ਇਸ ਕਮਲੀ ਨੂੰ ਅੱਜ ਭੱਖ ਲੈਣ ਦੇ ਨੱਚ ਲੈਣ ਦੇ ਉਹ ਨੱਚ ਲੈਣ ਦੇ ਗਲ ਪਾ ਕੇ ਮਈਆ ਦੀਆਂ ਚੁੰਨੀਆਂ ਕਿ ਅੱਜ ਮੈਨੂੰ ਨੱਚ ਲੈਣ ਦੇ ਕਿਉਂ ਨਾ ਕਰਾਂ ਮਈਆ ਜੀ ਤੇਰੀ ਬੰਦਗੀ ਕਿਉਂ ਨਾ ਕਰਾਂ ਮਈਆ ਜੀ ਤੇਰੀ ਬੰਦਗੀ ਲਾਜ ਰੱਖ ਲਈ ਆਪਣੇ ਲਾਲ ਦੀ ਮੈਂ ਤਾਂ ਮਈਆ ਦੀ ਦੁਆਨੀ ਲੋਕੀ ਮੈਨੂੰ ਕਹਿੰਦੇ ਨੇ ਮਸਤਾਨੀ ਅੱਜ ਕੱਢ ਮਦਨਾ ਦਿਲ ਵਿੱਚੋਂ ਸ਼ੱਕ ਲੈਣ ਦੇ ਅੱਜ ਕੱਢ ਦਿਲ ਵਿੱਚੋਂ ਸ਼ੱਕ ਲੈਣ ਦੇ ਉਹ ਨੱਚ ਲੈਣ ਦੇ ਉਹ ਨੱਚ ਲੈਣ ਦੇ ਗਲ ਪਾ ਕੇ ਮਈਆ ਦੀਆਂ ਚੁੰਨੀਆਂ ਕਿ ਅੱਜ ਮੈਨੂੰ ਨੱਚ ਲੈਣ ਦੇ ਥੈਂਕ ਯੂ ਜੀ ਓਕੇ ਥੈਂਕ ਯੂ ਮਦਨ ਬੇ ਜੀ ਹਾਂਜੀ ਮਦਨ ਬੇ ਜੀ ਆਪਣੀ ਦੇਖੋ ਜੀ ਕਵਿਤਾ ਸੁਣਾ ਕੇ ਗਏ ਗੱਲਬਾਤ ਦੇਖੋ ਜੀ ਮੈਂ ਇਸੇ ਕਰਕੇ ਇਹ ਗੱਲ ਲੈ ਕੇ ਆਈ ਹਾਂ ਅਸੀਂ ਉੱਦਾਂ ਸੋਹਣੇ ਨਹੀਂ ਹੈਗੇ ਸਾਡੀ ਬੋਲਬਾਣੀ ਸਾਡੇ ਕਰਮ ਅਤੇ ਬਾਕੀ ਦੂਸਰੇ ਕਰਮ ਅਸੀਂ ਤਾਂ ਸਾਡੇ ਸੋਹਣੇ ਹੋਣੇ ਆ ਜੇ ਅਸੀਂ ਆਪਣੇ ਕਰਮਾਂ ਨੂੰ ਆਪ ਬਣਾਵਾਂਗੇ ਜੇ ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਚੰਗੇ ਕੰਮ ਕਰਾਂਗੇ ਤਾਂ ਕਰਮ ਬਣਦੇ ਆ ਇੱਦਾਂ ਨਹੀਂ ਕਰਮ ਬਣਦੇ ਤਾਂ ਤੁਸੀਂ ਗਲਤ ਮਲਤ ਜੋ ਮਰਜ਼ੀ ਕਹੀ ਜਾਓ ਕਿਸੇ ਨੂੰ ਜੋ ਮਰਜ਼ੀ ਕਰੀ ਜਾਓ ਇੱਦਾਂ ਨਹੀਂ ਹੁੰਦੀ ਹੈਗੀ ਤੁਸੀਂ ਵੀ ਟੈਲੀਫੋਨ ਕਰ ਸਕਦੇ ਆ ਲਾਈਨਾਂ ਖੁੱਲੀਆਂ ਆ ਅਤੇ ਨਾਲੇ ਦੇਖੋ ਜੀ ਆਪਣੀ ਦਿਲਾਂ 'ਚ ਵੱਸਦੀ ਆਪਣੀ ਕੁਈਨ ਰਾਣੀ ਇੱਥੇ ਦੀ ਪਿਛਲੇ ਹਫ਼ਤੇ ਉਹ ਸਾਨੂੰ ਛੱਡ ਕੇ ਚਲ ਗਏ ਆ ਬਹੁਤ ਦੁੱਖ ਬਹੁਤ ਠੇਸ ਪਹੁੰਚੀ ਦਿਲ ਨੂੰ ਉਹ ਸਾਡੇ ਦਿਲਾਂ 'ਚ ਵਸੇ ਹੋਏ ਸੀਗੇ ਹੁਣ ਵੀ ਵਸੇ ਰਹਿਣਗੇ ਜਿੰਨਾ ਚੱਕ ਸਾਡੀ ਜ਼ਿੰਦਗੀ ਆ ਅਤੇ ਉਹ ਜੋ ਉਹ ਕਰਕੇ ਗਏ ਆ ਜੋ ਉਹ ਨਹੀਂ ਕੀਤਾ ਆ ਉਹਨਾਂ ਕਰਕੇ ਅਸੀਂ ਇੱਥੇ ਹੈਗੇ ਹਾਂ ਅਤੇ ਕਿੰਨਾ ਆ ਅਸੀਂ ਦੇਖੋ ਜੀ ਉਹਨਾਂ ਦੇ ਕਰਮ ਇੱਦਾਂ ਦੇ ਸੀਗੇ ਸਾਰੀ ਦੁਨੀਆ 'ਚ ਉਹਨਾਂ ਦਾ ਨਾਂ ਆ ਯਾਦ ਕਰਦੇ ਲੋਕ ਅੱਗੇ ਕੋਲਾਂ ਵੱਧਦੇ ਆ ਹੈਲੋ ਜੀ ਕਾਂਛੀ ਟੀ ਵੀ ਦੇ ਵਿਹੜੇ ਵਿੱਚ ਸਵਾਗਤ ਹੈ ਜੀ ਹਾਂਜੀ ਅਸਮਲ ਭੈਣ ਜੀ ਜੈ ਗੁਰਦੇਵ ਜੈ ਗੁਰਦੇਵ ਧੰਨ ਗੁਰਦੇਵ ਵੀਰ ਜੀ ਹਾਂਜੀ ਮੈਂ ਪਿਆਲਾ ਪੰਗੜ ਬੋਲ ਰਿਹਾ ਔਰ ਸਾਰੇ ਸੰਸਾਰ ਦੀ ਸਾਧ ਸੰਗ ਨੂੰ ਮੇਰੀ ਪਿਆਰ ਭਰੀ ਜੈ ਗੁਰਦੇਵ ਨਮਸਕਾਰ ਸਤਿ ਸ਼੍ਰੀ ਅਕਾਲ ਤੇ ਅਸਲਾਮ ਅਲੈਕਮ ਜਿਸ ਤਰ੍ਹਾਂ ਤੁਸੀਂ ਅੱਜ ਪ੍ਰੋਗਰਾਮ ਸ਼ੁਰੂ ਕੀਤਾ ਕਿੰਨੀ ਵਧੀਆ ਗੱਲ ਕੀਤੀ ਆ ਕਿ ਇਨਸਾਨ ਦੇ ਤੁਸੀਂ ਨਕਸ਼ ਨਾ ਦੇਖੋ ਹਾਂਜੀ ਉਹਦੇ ਚਿਹਰੇ ਵੱਲ ਨਾ ਦੇਖੋ ਇਹ ਦੇਖੋ ਕਿ ਉਹਦੇ ਕਰਮ ਕਿਹੋ ਜਿਹੇ ਆ ਹਾਂਜੀ ਹਾਂਜੀ ਉਹ ਬੰਦਾ ਜਿਹੜਾ ਆ ਅਸਲ ਤੌਰ ਤੇ ਹਰ ਬੰਦਾ ਜਿਹੜਾ ਆ ਰੱਬ ਨੇ ਵਧੀਆ ਭੇਜਿਆ ਪਰ ਜਿਹੋ ਜਿਹਾ ਉਹ ਕਰਮ ਕਰਦਾ ਉਹੋ ਜਿਹਾ ਆਪਾਂ ਉਹਨੂੰ ਜਾਣਦੇ ਹਾਂ ਜੀ ਹਾਂ ਸੋ ਮੇਰੀ ਵੀ ਅੱਜ ਕਵਿਤਾ ਇਸ ਤਰ੍ਹਾਂ ਦੀ ਹੈ ਹਾਂਜੀ ਕਿ ਨਕਸ਼ ਨਾ ਦੇਖੋ ਦੇਖਣਾ ਹੈ ਤਾਂ ਦੇਖੋ ਕਰਮ ਇਨਸਾਨ ਦੇ ਹਾਂਜੀ ਹਾਂਜੀ ਉਹ ਪੱਥਰਾਂ 'ਚੋਂ ਰੱਬ ਪਾਲੇ ਜੀ ਵਾਹ ਦੇਖੋ ਇਹ ਭਰਮ ਇਨਸਾਨ ਦੇ ਹਾਂਜੀ ਅਸੀਂ ਭਰਮ ਨਹੀਂ ਪਾਲਣਾ ਜੀ ਅਸੀਂ ਸੱਚ ਨੂੰ ਅੱਗੇ ਲਿਆਉਣਾ ਹੈ ਅੱਗੇ ਲਿਆਉਣਾ ਸਹੀ ਗੱਲ ਹੈ ਹਾਂ ਫੁੱਲ ਤੋੜ ਕੇ ਪੱਥਰ ਤੇ ਚੜਾ ਦਿੱਤਾ ਹਾਂਜੀ ਰੱਬ ਦਾ ਤੂੰ ਸੋਹਣਾ ਮੁਖੜਾ ਸਜਾ ਦਿੱਤਾ ਹਾਂਜੀ ਹਾਂਜੀ ਕਿਹੜਾ ਨਿਦਾਨ ਹੈ ਪੁਜਾਰੀ ਇਹ ਮੂੜ ਮੱਤੇ ਦੇਖੋ ਧਰਮ ਇਨਸਾਨ ਦੇ ਜੀ ਇਦਾਂ ਦੀ ਬਾਤ ਨਹੀਂ ਹੋ ਕਿ ਆਪਾਂ ਫੁੱਲਾਂ ਨੂੰ ਤੋੜ ਕੇ ਪੱਥਰਾਂ ਦੇ ਉੱਤੇ ਰੱਖੀਏ ਰੱਖ ਕੇ ਜੀ ਵੀ ਸਾਡਾ ਰੱਬ ਹੈ ਰੱਬ ਦਾ ਤੁਹਾਡੇ ਅੰਦਰ ਹੈ ਜੀ ਖਤਾ ਮੇਰੇ ਤੋਂ ਕੀ ਹੋਈ ਜੀ
ਜੋ ਮੈਨੂੰ ਖਾਰ ਦਿੰਦੇ ਹੋਏ ਕਹੀ ਬਦਖੋਈ ਜੀ, ਉਹਨਾਂ ਕਿਹੜਾ ਪਰਬਤ ਥੰਮਿਆ ਜੋ ਪੂਜਦੇ ਹੋ ਪਾ ਵਾਂਗ ਭਗਵਾਨ ਦੇ ਜੀ। ਦੇਖੋ ਸਤਿਗੁਰ ਨਾਨਕ ਦੇਵ ਜੀ ਨੇ ਜਿਸ ਵੇਲੇ ਹੈ ਨਾ ਬਲੀ ਕੰਧਾਰੀ ਨੇ ਉਹ ਤੇ ਏਦਾਂ ਪਹਾੜ ਛਿੱਟਿਆ ਸੀ ਉਹਨੇ ਪੱਥਰ ਨਾਲ ਉਹਨੂੰ ਹੱਥ ਨਾਲ ਥੰਮ ਲਿੱਤਾ ਸੀ। ਅਸੀਂ ਉਹਨਾਂ ਨੂੰ ਪੂਜ ਸਕਦੇ ਹਾਂ ਕਿ ਉਹ ਅਸਲ ਰੱਬ ਦਾ ਰੂਪ ਸੀ ਜੀ, ਉਹ ਸੱਚ ਨੂੰ ਸੱਚ ਮੰਨਦੇ ਸੀ ਹਾਂਜੀ, ਔਰ ਸੱਚ ਤੇ ਹੀ ਖੜੇ ਰਹੇ ਜੀ। ਉਹਨੇ ਜਿਹੜੇ ਵਰਮ ਪਹਿਮਾ ਵਹਿਮ ਪਰਮਾ ਖਤਮ ਕਰ ਦਿੱਤੇ ਲੋਕਾਂ ਦੇ ਹਾਂਜੀ। ਆਪਾਂ ਇਸ ਤਰ੍ਹਾਂ ਦੇ ਆਪਾਂ ਏਦਾਂ ਦੇ ਖੁਦਾ ਨੂੰ ਮੰਨਣਾ ਆ ਹਾਂਜੀ, ਕਿਉਂਕਿ ਮੇਰਾ ਦਿਲ ਮੋਮ ਵਰਗਾ ਹੈ ਜੀ। ਪਰ ਅੱਜ ਦੀ ਦੁਨੀਆਂ ਦੀ ਬਾਤ ਕਰਨ ਲੱਗੇ ਆਪਾਂ ਮੇਰੀ ਭੈਣ ਹਾਂਜੀ ਹਾਂਜੀ, ਮੇਰਾ ਦਿਲ ਮੋਮ ਵਰਗਾ ਹੈ ਪਰ ਮੇਰਾ ਦਿਲਦਾਰ ਪੱਥਰ ਦਾ ਜੀ, ਉਹ ਮੈਨੂੰ ਤਾਂ ਸਾਰਾ ਹੀ ਸੰਸਾਰ ਪੱਥਰ ਜਾਪੇ ਨੇ ਕਰਮ ਇਨਸਾਨ ਦੇ। ਬਿਲਕੁਲ ਜੀ, ਉਹਨਾਂ ਨੇ ਸਾਡੇ ਐਸੀ ਦੇਖੋ ਸਾਨੂੰ ਛੋਟੇ ਬਣਾ ਕੇ ਹਾਂਜੀ ਸਾਡੇ ਦੇ ਉੱਤੇ ਜ਼ੁਲਮ ਢਾ ਰਹੇ ਆ ਹਾਂਜੀ, ਕਿ ਸਾਡੇ ਅੰਦਰ ਦਿਲ ਨੀ ਇਹ ਧੜਕ ਰਿਹਾ। ਸਾਡੇ ਬੱਚੇ ਨੂੰ ਉਹਨੂੰ ਹੱਥ ਲਾ ਤਾ ਘੜੇ ਨੂੰ ਤੇ ਉਹਨੂੰ ਕੁੱਟ ਕੁੱਟ ਕੇ ਮਾਰ ਦਿੱਤਾ ਕਿ ਉਹ ਇਨਸਾਨ ਦਾ ਇਨਸਾਨ ਦਾ ਬੱਚਾ ਨਹੀਂ ਸੀ, ਉਹ ਸਾਡੇ ਬੱਚੇ ਵਰਗਾ ਇੱਕ ਬੱਚਾ ਸੀ। ਇਹ ਲੋਕ ਜਿਹੜੇ ਆ ਕਰਮ ਜਿਹੜੇ ਇਹਨਾਂ ਦੇ ਬਹੁਤ ਪੈੜੇ ਹੋ ਗਏ। ਮੇਰੀ ਭੈਣ ਤੁਹਾਡੀ ਜਿਹੜੀ ਕਹਾਣੀ ਹੈ ਕਿਆ ਬਾਤ ਹੈ, ਉਹਦੇ ਤੇ ਹੀ ਬਾਤ ਕਰ ਰਹੇ ਹਾਂ ਹਾਂਜੀ। ਹਾਂ ਅਖੇ ਜ਼ਿੰਦਗੀ ਨੂੰ ਜ਼ਿੰਮ ਨਾ ਸਮਝ ਬੈਠੀ, ਇਹ ਨਿਰੀ ਫੁੱਲਾਂ ਦੀ ਸੇਜ, ਇਹ ਚਿਮਟੀ ਹੈ ਅੱਜੀ ਮਮਟੀ ਜੀ। ਨਾ ਜਿਹੜਾ ਹੈ ਨਾ ਜ਼ਿੰਦਗੀ ਆ ਜੀ, ਇਹ ਤਾਂ ਬਹੁਤ ਦੁੱਖਾਂ ਭਰੀ ਹੈ ਹਾਂਜੀ। ਫੁੱਲਾਂ ਨਾਲ ਖਾਰ ਹੋਵੇ ਜ਼ਰੂਰੀ, ਇਹ ਕੁਦਰਤੀ ਨੇਮ, ਇਹ ਕਾਦਰੇ ਨਿਜ਼ਾਮ ਦੇ ਜੀ। ਮਾਲਕ ਨੇ ਵੀ ਜੇਕਰ ਫੁੱਲ ਬਣਾਇਆ ਤਾਂ ਉਹਨਾਂ ਜਿਹੜੇ ਹੈ ਨਾ ਨਾਲ ਉਹਦੇ ਕੰਡੇ ਵੀ ਲਾਏ ਆ ਹਾਂਜੀ। ਸਿਆਣੇ ਦੱਸਦੇ ਆ ਜਿੰਨਾ ਹੈ ਨਾ ਫੁੱਲ ਉਹੋ ਹੀ ਸੋਹਣਾ ਹੋਊਗਾ ਜਿੰਨੇ ਕੰਡੇ ਤਿੱਖੇ ਹੋਣਗੇ। ਤਦੇ ਆ ਉਹਨੂੰ ਤੋੜਨਾ ਨਹੀਂ ਚਾਹੀਦਾ, ਉਹਨੂੰ ਓਦਾਂ ਤੁਸੀਂ ਪਿਆਰ ਕਰੋ। ਕਿਆ ਬਾਤ ਹੈ, ਮੇਰੀ ਬਾਤ ਸਮਝ ਗਏ ਹੋ ਹਾਂਜੀ ਹਾਂਜੀ। ਸਾਡਾ ਬੱਚਾ ਉਹ ਫੁੱਲ ਸੀ, ਫੁੱਲ ਸੀ ਹਾਂਜੀ। ਹਾਂ ਉਹਨੂੰ ਏਦਾਂ ਮਸਲ ਦਿੱਤਾ, ਉਹਨੂੰ ਕੁੱਟ ਕੁੱਟ ਕੇ ਮਾਰ ਦਿੱਤਾ, ਕਿਸੇ ਨੇ ਹੱਥ ਨਹੀਂ ਉਸ ਬੰਦੇ ਦਾ ਪਕੜਿਆ, ਦੁਹਾਈ ਰੱਬ ਦੀ ਹਾਂਜੀ। ਅੱਗੇ ਲਿਖਿਆ ਹੈ ਅੱਗੇ ਕਿ ਮਸੀਹਾ ਸਾਡਾ ਜਿਹਦੇ ਹੱਥਾਂ ਚ ਕਟਾਰੀ ਹੈ, ਤ੍ਰਿਸ਼ੂਲ ਕਾਂਟਾ ਭਾਰੀ ਹੈ ਜੀ। ਜਾਨ ਦਾ ਮੁੱਲ ਕੀ ਪੈਣਾ, ਇਹ ਜਮਦੂਤ ਕਲੈਣਾ, ਤੇਵਰ ਠੀਕ ਨਹੀਂ ਵਿਗੜੇ ਇਮਾਨ ਦੇ। ਲੱਗਦਾ ਹੈ ਕਿ ਇਹਨਾਂ ਲੋਕਾਂ ਦੇ ਤੇਵਰ ਠੀਕ ਨਹੀਂ ਹੋ, ਕੋਈ ਵੀ ਰੋਗ ਨਹੀਂ ਰਿਹਾ। ਮੇਰੀ ਭੈਣ ਮੈਂ ਬਹੁਤ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀ ਕਰਦਾ ਹਾਂ ਜਦੋਂ ਕਵਿਤਾ ਬੋਲਦਾ ਹਾਂ। ਮੇਰੀ ਤਾਂ ਜਾਨ ਤੇ ਬਣਦੀ ਹੈ, ਜਾਂ ਚਤਰਫੇ ਖੌਫ ਨੇਰੀ ਤਣਦੀ ਹੈ, ਜੰਗਲੀ ਸੰਸਾਰੇ ਜਾਪੇ ਭੇੜੀਏ ਬਸ਼ਰ ਹੋਏ ਦਰਿੰਦੇ ਇਹ ਬੰਦੇ ਜਹਾਨ ਦੇ। ਐਸੀ ਬਾਤ ਹੋ ਗਈ ਆ ਮੇਰੀ ਭੈਣ, ਤੁਹਾਡੀ ਜਿਹੜੀ ਕਹਾਣੀ ਆ ਉਹ ਸੱਚ ਬੋਲਦੀ ਆ ਕਿ ਕਰਮ ਦੇਖਣੇ ਇਨਸਾਨਾਂ ਦੇ, ਇੱਕ ਉਹ ਜਿਹੇ ਕਰਮ ਕਰ ਰਹੇ ਆ, ਉਹਦੀ ਸ਼ਕਲਾਂ ਨਾ ਦੇਖੋ, ਉਹਨਾਂ ਲੋਕਾਂ ਨੂੰ ਦੇਖੋ, ਇਹ ਤਾਂ ਖੂੰਖਾਰ ਪੀੜੀਏ ਬਣ ਗਏ ਆ ਜੀ। ਪਿਆਰੇ ਮੈਂ ਜੱਗ ਨੂੰ ਕੁਛ ਕੁਛ ਜਾਣ ਲਿਆ, ਥੋੜਾ ਨਿਗਰ ਦਾ ਸੱਚ ਪਛਾਣ ਲਿਆ, ਇਹ ਸਾਰੇ ਹੀ ਅਕਲ ਦੇ ਪੂਰੇ, ਪਰ ਫੇਰ ਵੀ ਅਧੂਰੇ, ਲੋਕ ਜਾਣਦੇ ਹੋਏ ਵੀ ਹਕੀਕਤ ਨਹੀਂ ਪਛਾਣਦੇ ਜੀ। ਇਹਨਾਂ ਨੇ ਸੱਚ ਨਹੀਂ ਪਛਾਣ ਰਹੇ ਕਿ ਸਾਰੇ ਇਨਸਾਨ ਜਿਹੜੇ ਕੁਝ ਹੈ ਰੱਬ ਨੇ ਬਣਾਏ ਆ, ਕੋਈ ਛੋਟਾ ਨਹੀਂ ਕੋਈ ਬੜਾ ਨਹੀਂ, ਪਰ ਇਹਨਾਂ ਲੋਕਾਂ ਦੇ ਅੱਜ ਵੀ 21ਵੀਂ ਸਦੀ ਚ ਵੀ ਦਿਮਾਗ ਠੀਕ ਨਹੀਂ ਹੋ ਰਹੇ, ਤੇ ਸਾਨੂੰ ਜਿਹੜੇ ਇਨਸਾਨ ਹੀ ਨਹੀਂ ਸਮਝ ਰਹੇ, ਸਾਡੇ ਬੱਚਿਆਂ ਨੂੰ ਕੋਹ ਕੋਹ ਕੇ ਮਾਰ ਰਹੇ ਆ, ਔਰ ਜਾਤ ਪਾਤ ਇਹਨਾਂ ਦਿਮਾਗਾਂ ਦੇ ਵਿੱਚ ਵੜ ਗਈ ਆ, ਇਹ ਦਿਮਾਗਾਂ ਚੋਂ ਨਿਕਲਣੀ ਪਏਗੀ, ਨਿਕਲਣੀ ਪਏਗੀ। ਸੋ ਨਕਸ਼ ਨਾ ਦੇਖੋ ਮੇਰੀ ਭੈਣ ਜੀ, ਦੇਖਣਾ ਹੈ ਤਾਂ ਦੇਖੋ ਕਰਮ ਇਨਸਾਨ ਦੇ, ਉਹ ਪੱਥਰਾਂ ਚੋਂ ਰੱਬ ਪਾਲੇ, ਪਰ ਦੇਖੋ ਇਹ ਪਰਮ ਇਨਸਾਨ ਦੇ, ਇਹ ਜਿਹੜੇ ਹੈ ਨਾ ਇਹਨਾਂ ਨੇ ਪਰਮ ਪਾਲਿਓ ਆ ਮੇਰੀ ਭੈਣ, ਇਹਨਾਂ ਨੂੰ ਦੂਰ ਕਰਨੇ ਪੈਣੇ ਆ। ਮੈਂ ਲਿਖ ਲਿਖ ਕੇ ਦੱਸੀ ਜਾਊਂਗਾ, ਜੇ ਗਲਤ ਹੋ ਤੁਸੀਂ ਗਲਤ ਹੋ, ਠੀਕ ਹੋਣਾ ਹੀ ਪਏਗਾ, ਜਦ ਤੇ ਠੀਕ ਨਹੀਂ ਹੋਊਗੇ ਮੈਂ ਕਲਮ ਤੋਂ ਲਿਖਣੋਂ ਹਟਣਾ ਨਹੀਂ ਹੋ, ਮੇਰਾ ਇਹ ਫਰਜ਼ ਬਣਦਾ। ਔਰ ਤੁਸੀਂ ਜੋ ਕਹਾਣੀ ਸੁਣਾਉਂਦੇ ਮੈਂ ਕੋਸ਼ਿਸ਼ ਕਰਦਾ ਹਾਂ ਉਹਦੇ ਨਾਲ ਦੀ ਹੀ ਆਪਾਂ ਗੱਲ ਰਲਮੀ ਮਲਮੀ ਕਰੀਏ, ਤਾਂ ਕਿ ਤੁਹਾਡੀ ਜਿਹੜੀ ਗੱਲ ਦੀ ਜਿਹੜੀ ਉਹਦਾ ਵਜ਼ਨ ਵਧੇ। ਸੋ ਤੁਹਾਡਾ ਬਹੁਤ ਥੈਂਕ ਯੂ, ਸ਼ੁਕਰੀਆ ਜੋ ਮੈਨੂੰ ਸਮਾਂ ਦਿੰਦੇ ਹੋ, ਥੈਂਕ ਯੂ, ਮੈਂ ਬਹੁਤ ਧੰਨਵਾਦ ਕਰਦਾ ਭੈਣ ਜੀ, ਰਾਜੀ ਰਹੋ, ਜੈ ਗੁਰਦੇਵ, ਜੈ ਗੁਰਦੇਵ, ਧੰਨ ਕਰਦੇ ਵੀਰ ਜੀ, ਬਹੁਤ ਸੋਹਣੀ ਤੁਸੀਂ ਜਦੋਂ ਲੈ ਕੇ ਆਉਂਦੇ ਆ, ਢੁੱਕਦੀ ਲੈ ਕੇ ਆਉਂਦੇ ਆ, ਗੱਲ ਰਲਦੀ ਹੁੰਦੀ ਆ ਅਤੇ ਸੋਹਣੀ ਵੀ ਲੱਗਦੀ ਆ, ਅਤੇ ਇਹ ਗੱਲਾਂ ਹੀ ਉਹ ਹੋਣੀਆਂ ਚਾਹੀਦੀਆਂ ਜਿਹੜੀਆਂ ਐਨ ਨੂੰ ਮੇਲ ਖਾਂਦੀਆਂ। ਇਹ ਮੈਂ ਤਾਂ ਲੈ ਕੇ ਆਈ ਹਾਂ, ਕੁਛ ਮੈਨੂੰ ਗੱਲਾਂ ਕੁਛ ਲੋਕ ਕਹਿ ਵੀ ਦਿੰਦੇ ਆ ਤਾਂ ਫਿਰ ਮੇਰੇ ਤੋਂ ਉਹ ਨਹੀਂ ਬਰਦਾਸ਼ਤ ਹੁੰਦੀਆਂ ਅਤੇ ਮੈਨੂੰ ਫਿਰ ਉਹ ਕਰਨੀ ਪੈਂਦੀ ਆ। ਠੀਕ ਆ, ਸਾਡੇ ਕੁਛ ਲੋਕ ਹੈਗੇ ਆ ਇੱਦਾਂ ਦੇ,
अगे कॉल वाल वधदे आ। हैलो जी, कांची टीवी दे वेड़े विच स्वागत है जी। नमो बुद्धा जय भीम जय गुरदेव जय भारत भैण। नमो बुद्धा जय भीम जय गुरदेव। धन पहला तो कांची टेलीविजन नूं प्रणाम, फिर तैनू मैं बहुत दिन बाद देखी कि परिवार तुसी ठीक है। हाँ जी सारे ठीक है। तुसी आ जेड़े पहला भाज बोल के हटे आ उन्हें तो बहुत कुछ कह दिता। हाँ मेरे कहने आ मैं एक गल भैन करनी चाहनी आ भाजी आली के जेड़े ओ बच्चे नू मार आ पहला तो बेचारे नू गाने आले नू हुण उस 5 साल दे नू किसे दी धी दी ए कदों नू हटणगे आपां किसे दा की गाउंदे आ। कोई कुछ नहीं कहिंदा हैगा, बस उहनां नू पता नहीं की होया, उहनां दिमाग जिहड़े उल्टे चलदे आ बहुत उल्टे, उहनां नू सिद्धे करना आपां। सिद्धे तां मालक ने देखो आह इंडिया ते राज कीता सीगा किन्ने साल जी, हजारा साल तो उन्हां नू ए अपने नेंगे आपां देश वाले बाहरों आए आ। हाँ इन्हां नू एक दिन जाना ही पैना है, जिन्ने जुल्म करदे इन्हां दा हेड तां बाहर लाई आ। आपां तां कदी कुछ कहिंदे नहीं किसे नू, चाहे असीं गरीब आ अमीर आ, असीं कदी नहीं किसे नू कुछ कहिंदे। मैं तां इही हथ जोड़दी आ जीवो तां जीण देवो, सही गल है। हां जी हना एहो ही आ भैण, आपां की लैणा आ। ਆਪਾਂ ਬਹੁਤ ਛੋਟੀ ਜਿਹੀ ਲਾਈਫ ਆ, ਦੇਖੋ ਕਰੋਨੇ ਨੇ ਆਪਾਂ ਨੂੰ ਕਿੰਨੀ ਅਕਲ ਦਿੱਤੀ, ਆਪਾਂ ਨੂੰ ਫੇਰ ਵੀ ਨਹੀਂ ਆਈ। ਕਰੋਨੇ ਨਾਲ ਤਾਂ ਕੋਈ ਵੱਡੀ ਗੱਲ ਨਹੀਂ ਗੀ, ਉਹਨੇ ਤਾਂ ਸਾਰਿਆਂ ਨੂੰ ਅਕਲ ਦੇ ਦਿੱਤੀ, ਉਹਨੇ ਉੱਚਾ ਨੀਵਾਂ ਗਰੀਬ ਅਮੀਰ ਦੇਖਿਆ। ਪਰ ਆਪਾਂ ਨੂੰ ਸਿੱਖਣਾ ਚਾਹੀਦਾ ਆ, ਕਰ ਭਲਾ ਸੋ ਭਲਾ ਅੰਤ ਭਲੇ ਦਾ। ਜੇ ਭੈਣ ਆਪਾਂ ਕਿਸੇ ਲਈ ਟੋਏ ਪੱਟਣੇ ਤਾਂ ਡਿੱਗਣਾ ਆਪਾਂ ਹੀ ਆ। ਸਹੀ ਗੱਲ ਆ। ਮੈਂ ਵੀ 83 ਹੋ ਗਈ ਆ, ਮੈਂ ਬਹੁਤ ਜ਼ੁਲਮ ਦੇਖੇ, ਮੈਂ ਹੁਣ ਉਹ ਭਰਦੇ ਵੀ ਦੇਖਦੀ। ਇੱਥੇ ਹੀ ਆ ਸਾਰਾ ਕੁਛ ਭੈਣ ਮੇਰੀ। ਮੈਂ ਤੈਨੂੰ ਵੀ ਪ੍ਰਣਾਮ ਕਰਦੀ ਤਾਂ ਕਾਂਤੀ ਟੈਲੀਵਿਜ਼ਨ ਨੂੰ, ਤਾਂ ਨਾਮੋ ਬੁੱਧਾ ਜੈ ਭੀਮ ਜੈ ਗੁਰਦੇਵ ਜੈ ਗੁਰਦੇਵ। ਧੰਨ ਗੁਰਦੇਵ ਜੀ। ਹਾਂਜੀ ਇਹ ਸਾਡੀ ਵੱਡੀ ਭੈਣ ਸੀਗੀ, ਬਹੁਤ ਸੋਹਣੀ ਗੱਲਬਾਤ ਕਰਕੇ ਗਏ ਆ। ਸੋਹਣਾ ਲੱਗਦਾ ਜੋ ਤੁਸੀਂ ਆਉਂਦੇ ਆ, ਆਪਣੇ ਦਿਲ ਦੀ ਗੱਲ ਕਰਕੇ ਜਾਂਦੇ ਆ। ਤੁਸੀਂ ਵੀ ਆ ਸਕਦੇ ਆ, ਦਿਲ ਦੀਆਂ ਗੱਲਾਂ ਕਰ ਸਕਦੇ ਆ। ਮੈਂ ਤੁਹਾਡੇ ਨਾਲ ਗੱਲ ਕਰਦੀ ਸੀਗੀ। ਅੱਗੇ ਕੋਲ ਵੱਲ ਵੱਧਦੇ ਹਾਂ। ਹੈਲੋ ਜੀ, ਕਾਂਛੀ ਟੀਵੀ ਦੇ ਵਿਹੜੇ ਵਿੱਚ ਸਵਾਗਤ ਹੈ ਜੀ। ਹੈਲੋ ਜੀ। ਹਾਂਜੀ ਸਤਿ ਸ੍ਰੀ ਅਕਾਲ ਭੈਣ ਜੀ, ਵਾਹਿਗੁਰੂ ਰਹਿਮ ਕਰੇ ਦਾਤਾ। ਸਤਿ ਸ੍ਰੀ ਅਕਾਲ ਜੀ ਭੈਣ ਜੀ। ਹਾਂਜੀ ਚੜ੍ਹਦੀਆਂ ਕਲਾ ਚ ਰੱਖੇ ਬਾਬਾ ਨਾਨਕ, ਸ਼ੁਕਰ ਹੈ ਸਹੀ ਸਲਾਮਤ ਆ ਬਹਿੰਦੇ ਆ, ਮਿਲਦੇ ਆ ਇੱਕ ਦੂਸਰੇ ਨੂੰ। ਚਲੋ ਮੂੰਹ ਨਹੀਂ ਵੇਖੇ ਤੇ ਕੀ ਹੋਇਆ, ਬੋਲ ਨਾਲ ਹੀ ਮਿਲਦਾ ਹੈ ਬੰਦਾ। ਹਾਂਜੀ ਅੱਛਾ, ਹੁਣ ਹੜ੍ਹ ਵੀ ਆਏ ਹੋਏ ਨੇ ਪਾਕਿਸਤਾਨ ਸਾਰੇ ਥਾਂ। ਅੱਛਾ ਦੇਗਾਂ ਦਮ ਨਾਲ, ਦੇਗਾਂ ਦਮ ਨਾਲ ਤੇ ਜ਼ਿੰਦਗੀਆਂ ਗਮ ਨਾਲ। ਦੇਗਾਂ ਦਮ ਦਮ ਨਾ ਹੋਵੇ ਤੇ ਦੇਗਾਂ ਨੀ ਪੱਕਦੀਆਂ ਤੇ ਜ਼ਿੰਦਗੀਆਂ ਹੋਣ ਤੇ ਜ਼ਿੰਦਗੀਆਂ ਜਿਹੜੀਆਂ ਉਹਨਾਂ ਨੂੰ ਹਮੇਸ਼ਾ ਦਮ ਰਹਿੰਦਾ ਹੈ। ਉਹ ਗੱਲ ਹੈ, ਮੀਂਹ ਵਰਦੇ ਨੇ ਕਣੀਆਂ ਤੇ ਸੱਜਣ ਦਨਾ ਹੁੰਦੇ ਆ ਮਿਲਦੇ ਨੇ ਬਨੀਆਂ ਤੇ, ਸੱਜਣਾ ਨੂੰ ਬੜੇ ਦੁੱਖ ਹੁੰਦੇ ਨੇ ਬਨੀਆਂ ਤੇ ਆ ਜਾਂਦੇ ਅੱਗੇ ਪਿੱਛੇ ਭਾਵੇਂ ਆਉਣ ਨਾ ਭਾਵੇਂ ਨਾ ਆਉਣ। ਹਾਂਜੀ ਤੇ ਹੋਰ ਪਹਿਲੋ ਬਣਿਆ ਅੰਮ੍ਰਿਤਸਰ ਤੇ ਫਿਰ ਬਣਿਆ ਪਟਿਆਲਾ, ਜਿੰਨੀ ਮਿੱਟੀ ਰਹਿੰਦੀ ਹੈ ਰਹਿਣ ਦਿਓ, ਲਾਹੌਰ ਬਣੇਗਾ ਸਾਰਾ। ਇਹ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਜਿਹੜੀਆਂ ਵਸਤੂਆਂ ਬਣਾ ਕੇ ਵਸਾਈਆਂ ਨੇ ਉਹ ਉਹਦੀਆਂ ਨੇ, ਸਾਡਾ ਦਾਵਾ ਕੋਈ ਨੀ ਉਹਦੇ ਤੇ। ਹਾਂਜੀ ਤੇ ਰੱਬ ਦੇ ਜੀਆਂ ਨੂੰ ਦੁੱਖ ਦੇਣਾ ਨੀ ਚਾਹੀਦਾ, ਇਨਸਾਨ ਹੋਵੇ ਜਿਹੜਾ ਜੀਆ ਜੰਤੂਆਂ ਦਾ ਵੀ ਭਲਾ ਮੰਗੇ। ਸਾਨੂੰ ਤੇ ਇਨਸਾਨ ਬਣਾਇਆ ਹੈ, ਇਨਸਾਨ ਦੀਆਂ ਜ਼ਿੰਦਗੀਆਂ ਵਾਸਤੇ ਬੜੇ ਤਰਸਦੇ ਨੇ ਲੋਕ, ਜੀਆ ਜੰਤੂ ਤਰਸਦੇ ਨੇ, 84 ਦਾ ਗੇੜਾ ਬੜਾ ਔਖਾ ਹੈ। ਰੱਬ ਨੇ ਸਾਨੂੰ ਮਾਨਸ ਦੇ ਹੀ ਦੁਰਲਭ ਹੈ ਭੈ ਨਾ ਬਾਰੰਬਾਰ, ਮਾਨਸ ਦੇ ਹੀ ਦੁਰਲਭ ਦਿੱਤੀ ਹੈ ਸਾਨੂੰ, ਬਾਰ ਬਾਰ ਕੋਈ ਨੀ ਲੱਭਣੀ। ਔਰ ਥੋੜੇ ਜੇ ਗੱਲਾਂ ਚ ਮੈਂ ਮੁਕਾਉਣੀ ਆਪਣਾ ਟੈਮ, ਵਾਹਿਗੁਰੂ ਰਹਿਮ ਕਰੇ ਤੁਹਾਨੂੰ ਚੜ੍ਹਦੀਆਂ ਕਲਾ ਸਭ ਨੂੰ ਰੱਖੇ ਦਾਤਾ, ਸਾਰਿਆਂ ਨੂੰ ਰੱਖੇ। ਹਾਂਜੀ ਸਭ ਨੂੰ ਬਚਾਵੇ ਦਾਤਾ, ਘੜ ਘੜ ਤੋਂ ਬਚਾਵੇ, ਪੜ ਪੜ ਤੋਂ ਬਚਾਵੇ ਦਾਤਾ, ਸੱਚੇ ਪਾਤਸ਼ਾਹ ਰਹਿਮ ਤਾਂ ਰੱਖੇ। ਅੱਛਾ ਜੀ ਸਤਿ ਸ੍ਰੀ ਅਕਾਲ, ਰੱਬ ਰਾਖਾ। ਹਾਂਜੀ ਦੇਖੋ ਜੀ ਆਉਂਦੇ ਭੈਣ ਮੇਰੀ, ਇਹ ਬਹੁਤ ਹਰ ਵੀਕੇ ਮੇਰੇ ਪ੍ਰੋਗਰਾਮ ਚ ਆਉਂਦੀ, ਬਹੁਤ ਸੋਹਣਾ ਲੱਗਦਾ ਮੈਨੂੰ, ਬਹੁਤ ਸੋਹਣੀ ਗੱਲ ਕਰਕੇ ਜਾਂਦੇ ਆ। ਤੇ ਇਹ ਜਿਹੜੀਆਂ ਗੱਲਾਂ ਹੈ ਨਾ, ਇਹ ਸਾਡੀਆਂ ਭੈਣਾਂ ਲੈ ਕਰਕੇ ਆਉਂਦੀਆਂ, ਸਾਡੇ ਭਰਾ ਕਰਕੇ ਜਾਂਦੇ, ਸਾਡੇ ਦਿਲ ਨੂੰ ਛੂਹਦੀਆਂ ਆ। ਅਤੇ ਤੁਸੀਂ ਆਉਂਦੇ ਰਹੋ, ਸਤਿਗੁਰ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਹਮੇਸ਼ਾ ਤੰਦਰੁਸਤ ਰਹੋ, ਅਤੇ ਇੱਦਾਂ ਕਾਂਛੀ ਟੀ ਵੀ 'ਤੇ ਤੁਸੀਂ ਆਪਣੀ ਹਾਜ਼ਰੀ ਲਾਉਂਦੇ ਰਹੋ। ਅਤੇ ਜਿੱਦਾਂ ਮੈਂ ਗੱਲ ਕਰਦੀ ਸੀਗੀ, ਇਹ ਜਿਹੜੀਆਂ ਗੱਲਾਂ ਹੁੰਦੀਆਂ ਜਦੋਂ ਐਵੇਂ ਨਹੀਂ ਹੁੰਦੀਆਂ, ਜਿਹੜੇ ਪ੍ਰੋਗਰਾਮ ਬਣਦੇ ਐਵੇਂ ਨਹੀਂ ਬਣਦੇ ਹੈਗੇ, ਇਸੇ ਕਰਕੇ ਬਣਦੇ ਆ। ਮੈਂ ਤੁਹਾਡੇ ਨਾਲ ਗੱਲ ਕਰਦੀ ਸੀਗੀ,
कुछ गल्लां मैनूं लोकां ने कुछ इदां दीआं कहीआं मेरे तो नहीं बर्दाश्त होईआं, इस करके फिर मैं क्या चल कोई नहीं, मैं अज इदां दी गल क्यों रख क्यों ना रखा, ये गल जरूरी सीगी साडे, असीं सुंदर नहीं हैगे, साडे च कई कुछ आ। अगे कॉल नाल वधदे आ। हैलो जी, कांची टीवी दे बेड़े विच स्वागत है जी। हाँ जी, यश जी, जय गुरदेव धनगुरदेव कमला जी। हाँ जी, बाकी सारिआं नूं प्यार भरी जय गुरदेव आ, ते बाकी सुनने वालिआं नूं जी। ते तुहाडा अज दा टॉपिक तां वैसे मैं सुनिआ नहीं, थोड़ा ही सुनिआ। हाँ जी, ते हाँ जी, तां देखो जी, सारिआं नाल प्यार करना चाहिदा है ना जी। आपां तां इही कहांगे, सारे रब दे बंदे आ, सारे इक ही आ आपां, है ना जी। ते इको ही आपां रब दे घरों आए आ, सारे नाल प्यार होना चाहिदा है ना। हाँ जी, ਤੇ ਇੱਕ ਮੈਂ ਮਹਾਰਾਜ ਦਾ ਸ਼ਬਦ ਸੁਣਾ ਦਿੰਦੀ ਆ, ਹਨਾ ਜੀ, ਮੀਰਾਂ ਦਾ ਆ, ਮਾੜਾ ਜਿਹਾ ਨਹੀਂ, ਸਾਰੇ ਸੁਣਾਇਓ। ਅੱਛਾ ਠੀਕ ਆ, ਠੀਕ ਆ। ਹਾਂਜੀ, ਰੱਬੀ ਗਿਆਨ ਦੀ ਜੋਤ ਜਗਾ ਦੇ, ਰੱਬੀ ਗਿਆਨ ਦੀ ਜੋਤ ਜਗਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੇਰੀ ਆਤਮਾ ਨੂੰ ਅਮਰ ਬਣਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੀਰਾਂ ਦਾ ਮਨ ਭਟਕ ਰਿਹਾ। ਪੁੰਨ ਦਾਨ ਬੜੇ ਕੀਤੇ ਤੀਰਥਾਂ ਤੇ ਜਾ ਕੇ ਮੈਂ, ਸਾਧੂਆਂ ਦੀ ਸੇਵਾ ਕੀਤੀ ਮਨ ਚਿੱਤ ਲਾ ਕੇ ਮੈਂ, ਮਨ ਚਿੱਤ ਲਾ ਕੇ ਮੈਂ, ਮੂੜੀ ਸਭ ਥਾਂ ਹੀ ਸਮਾਗੋ, ਮੂੜੀ ਸਭ ਥਾਂ ਹੀ ਸਮਾਂ ਮੈਂ ਗਵਾ ਕੇ, ਮੀਰਾਂ ਦਾ ਮਨ ਭਟਕ ਰਿਹਾ, ਮੇਰੀ ਆਤਮਾ ਨੂੰ ਅਮਰ ਬਣਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੀਰਾਂ ਦਾ ਮਨ ਭਟਕ ਰਿਹਾ। ਰੱਬ ਦੀ ਤਾਂ ਬਣੇ ਅੱਜ ਪੈਸੇ ਦੇ ਪੁਜਾਰੀ ਨੇ, ਪੈਸੇ ਪਿੱਛੇ ਬੈਠੇ ਸਭ ਹੱਥ ਨੂੰ ਵਿਸਾਰੀ ਨੇ, ਹੱਥ ਨੂੰ ਵਿਸਾਰੀ, ਰੱਬ ਨੂੰ ਵਿਸਾਰੀ ਨੇ। ਰੱਬ ਦੀ ਤਾਂ ਬਣੇ ਅੱਜ ਪੈਸੇ ਦੇ ਪੁਜਾਰੀ ਨੇ, ਪੈਸੇ ਪਿੱਛੇ ਬੈਠੇ ਸਭ ਰੱਬ ਨੂੰ ਵਿਸਾਰੀ ਨੇ, ਰੱਬ ਨੂੰ ਵਿਸਾਰੀ ਨੇ। ਰੱਬ ਵੇਚਦੇ ਨੇ ਚਿਮਟਾ ਵਜਾ ਕੇ, ਮੀਰਾਂ ਦਾ ਮਨ ਭਟਕ ਰਿਹਾ, ਮੇਰੀ ਆਤਮਾ ਨੂੰ ਅਮਰ ਬਣਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੀਰਾਂ ਦਾ ਮਨ ਭਟਕ ਰਿਹਾ। ਗੁਰੂ ਦੇ ਗਿਆਨ ਬਿਨ ਜਗ ਤੇ ਹਨੇਰ ਹੈ, ਆਤਮਾ ਲਈ ਗੁਰੂ ਦਾ ਗਿਆਨ ਹੀ ਸਵੇਰ ਹੈ, ਗਿਆਨ ਹੀ ਸਵੇਰ ਹੈ। ਦਰਿਆਈ ਉੱਤੇ ਰਹਿਮ ਕਮਾ ਦੇ, ਦਰਿਆਈ ਉੱਤੇ ਰਹਿਮ ਕਮਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੇਰੀ ਆਤਮਾ ਨੂੰ ਅਮਰ ਬਣਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੀਰਾਂ ਦਾ ਮਨ ਭਟਕ ਰਿਹਾ। ਕਮਲਾ ਜੀ ਗਿਆਨ ਮਿਲੇ ਦਿਲ ਵਿੱਚ ਆਸ ਹੈ, ਜੂਨਾ ਵਾਲਾ ਗੇੜ ਮੁੱਕੇ ਇਹੀ ਅਰਦਾਸ ਹੈ, ਇਹੀ ਅਰਦਾਸ ਹੈ। ਝੋਲੀ ਮੀਰਾਂ ਦੀ ਗਿਆਨ ਗੁਰੂ ਪਾ ਦੇ, ਝੋਲੀ ਮੀਰਾਂ ਦੀ ਗਿਆਨ ਗੁਰੂ ਪਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੇਰੀ ਆਤਮਾ ਨੂੰ ਅਮਰ ਬਣਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੀਰਾਂ ਦਾ ਮਨ ਭਟਕ ਰਿਹਾ। ਰੱਬੀ ਗਿਆਨ ਦੀ ਜੋਤ ਜਗਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੇਰੀ ਆਤਮਾ ਨੂੰ ਅਮਰ ਬਣਾ ਦੇ, ਮੀਰਾਂ ਦਾ ਮਨ ਭਟਕ ਰਿਹਾ, ਮੀਰਾਂ ਦਾ ਮਨ ਭਟਕ ਰਿਹਾ। ਹਾਂਜੀ ਯਸ਼ ਜੀ, ਸ਼ਬਦ ਗਾਇਆ ਤੇ ਬਹੁਤ ਕਰਨਾ। ਹਾਂਜੀ, ਤੇ ਬਾਕੀ ਸਾਰਿਆਂ ਨੂੰ ਜੈ ਗੁਰਦੇਵ ਆ, ਤੁਹਾਨੂੰ ਵੀ ਜੈ ਗੁਰਦੇਵ। ਹਾਂ ਜੈ ਗੁਰਦੇਵ, ਧੰਨਗੁਰਦੇਵ ਜੀ, ਬਹੁਤ ਸੋਹਣਾ ਸ਼ਬਦ ਸੀਗਾ। ਅਤੇ ਹਾਂਜੀ, ਜੋ ਤੁਸੀਂ ਆਉਂਦੇ ਆ ਬਹੁਤ ਵਧੀਆ ਲੱਗਦਾ, ਬਹੁਤ ਸੋਹਣਾ ਸ਼ਬਦ ਵੀ ਲੈ ਕੇ ਆਉਂਦੇ ਆ। ਗੱਲਬਾਤ ਤਾਂ ਚਲੋ ਥੋੜ੍ਹੀ ਕੀਤੀ ਆ, ਅਤੇ ਕੋਈ ਗੱਲ ਨਹੀਂ, ਤੁਸੀਂ ਵੀ ਆ ਸਕਦੇ, ਤੁਸੀਂ ਵੀ ਗੱਲਬਾਤ ਕਰ ਸਕਦੇ ਆ, ਜੋ ਵੀ ਤੁਹਾਡੇ ਮਨ ਵਿੱਚ ਹੁੰਦਾ ਆ, ਸ਼ਬਦ ਕਹਿਣਾ ਸ਼ਬਦ ਕਹਿ ਸਕਦੇ ਆ, ਅਤੇ ਕੋਈ ਕਵਿਤਾ, ਕੋਈ ਗਜ਼ਲ, ਕੋਈ ਅਨਮੋਲ ਵਚਨ, ਜੋ ਵੀ ਤੁਹਾਡੇ ਦਿਲ 'ਚ ਹੈਗੀ ਗੱਲ ਤੁਸੀਂ ਖੁੱਲ੍ਹ ਕੇ ਕਰ ਸਕਦੇ ਆ। ਜਿੱਦਾਂ ਮੈਂ ਗੱਲ ਕਰਦੀ ਸੀ ਤੁਹਾਡੇ ਨਾਲ, ਵੀ ਕਈ ਲੋਕ ਇੱਦਾਂ ਦੀ ਗੱਲ ਕਹਿ ਦਿੰਦੇ ਆ, ਕਈ ਸੋਚਦੇ ਨਹੀਂ ਹੈਗੇ, ਕਈ ਇੱਦਾਂ ਸੋਚਦੇ ਆ, ਅਸੀਂ ਪਹਿਲਾਂ ਇਸ ਧਰਮ ਵਿੱਚ ਸੀਗੇ, ਅਸੀਂ ਹੁਣ ਧਰਮ ਬਦਲਿਆ, ਅਸੀਂ ਘਰੇ ਕੀ ਬਣ ਗਏ ਹਾਂ, ਕੀ ਬਣ ਗਏ ਹਾਂ, ਤੁਸੀਂ ਕੁਛ ਨਹੀਂ ਬਣ ਗਏ। ਤੁਸੀਂ ਸਗੋਂ ਧਰਮ ਬਦਲ ਕੇ ਵੀ ਤੁਸੀਂ ਨਹੀਂ ਬਦਲੇ, ਤਾਂ ਫਿਰ ਫਾਇਦਾ ਤਾਂ ਕੁਛ ਨਹੀਂ ਹੈਗਾ।
ਲੋਕੀ ਜਿੱਦਾਂ ਬਦਲ ਕੇ ਜੇ ਤੁਸੀਂ ਠੀਕ ਆ ਸਾਰੇ ਜਿੰਨੇ ਧਰਮ ਹੈਗੇ ਆ ਬਹੁਤ ਸੋਹਣੀ ਸਿੱਖਿਆ ਦਿੰਦੇ ਆ ਸਿਖਾਉਂਦੇ ਆ ਸਾਨੂੰ ਸਾਰਿਆਂ ਨਾਲ ਪਿਆਰ ਕਰੋ ਕੋਈ ਕਿਸੇ ਦੇ ਨਾਲ ਨਫ਼ਰਤ ਨਾ ਕਰੋ ਪਿਆਰ ਉਹ ਇਹ ਦਿੰਦੇ ਰਲ ਮਿਲ ਕੇ ਰਹੋ ਵੰਡ ਛਕੋ ਸਾਰੇ ਧਰਮ ਇਹ ਚੰਗੇ ਰਾਹ ਪਾਉਂਦੇ ਆ ਫਿਰ ਤੁਸੀਂ ਜਿਹੜੇ ਜਿਸ ਧਰਮ 'ਚੋਂ ਨਿਕਲੇ ਹੁੰਦੇ ਆ ਉਸ ਧਰਮ ਦੀ ਤੁਸੀਂ ਨਿਖੇਧੀ ਕਰਦੇ ਆ ਕਿਉਂ ਬਈ ਉਹ ਫਿਰ ਧਰਮ ਤੁਹਾਨੂੰ ਮਾੜਾ ਲੱਗਣ ਲੱਗ ਪੈਂਦਾ ਹੈ ਫਿਰ ਤੁਹਾਨੂੰ ਕੋਈ ਚੰਗਾ ਨਹੀਂ ਲੱਗਦਾ ਤੁਹਾਡੇ ਮਾਂ ਪਿਓ ਤੁਹਾਡੇ ਦਾਦੇ ਬਾਬੇ ਜਿੰਨੇ ਵੀ ਸੀਗੇ ਉਹ ਸਾਰੇ ਉਸ ਧਰਮ 'ਚ ਰਹੇ ਆ ਮੰਨਦੇ ਆਏ ਆ ਤਾਂ ਉਹਨੇ ਜਿੱਦਾਂ ਗੱਲ ਕਰਦੇ ਬੁੱਕਾਂ ਮੈਨੂੰ ਆਪਣੇ ਧਰਮ ਦੀਆਂ ਫੜਾ ਕੇ ਜਦੋਂ ਤਿੰਨ ਉਹਨੇ ਕਿਹਾ ਤੁਸੀਂ ਅਖੇ ਆਹ ਬੁੱਕਾਂ ਪੜ੍ਹੋ ਤਾਂ ਤੁਸੀਂ ਸਵਰਗ 'ਚ ਜਾਓਗੇ ਸਵਰਗ ਨਰਕ ਇੱਥੇ ਹੀ ਆ ਚੰਗੇ ਕਰਮ ਕਰੋ ਤਾਂ ਸਵਰਗ ਆ ਮਾੜੇ ਕਰੂੰਗੇ ਤਾਂ ਨਰਕ ਆਪੇ ਤੁਸੀਂ ਨਰਕ 'ਚ ਜਾਣਾ ਨਰਕ ਵਿੱਚ ਹੀ ਰਹਿਣਾ ਤੁਸੀਂ ਅਤੇ ਇੱਦਾਂ ਦੀਆਂ ਜਿਹੜੀਆਂ ਲੋਕ ਗੱਲਾਂ ਕਰਦੇ ਆ ਨਾ ਅਤੇ ਉਹ ਕੋਈ ਫਾਇਦਾ ਨਹੀਂ ਹੈਗਾ ਗੱਲ ਕਰਨੀ ਹੁੰਦੀ ਸੋਹਣੀ ਕਰਿਆ ਕਰੋ ਜਿਹੜਾ ਤੁਹਾਡੇ ਮੂਹਰੇ ਗੱਲ ਕਰਦਾ ਜਿਹਦੇ ਨਾਲ ਤੁਸੀਂ ਕਰਦੇ ਹੋ ਉਹਨੂੰ ਸੋਹਣੀ ਲੱਗੇ ਅਤੇ ਫਿਰ ਉਹਨੇ ਕਿਹਾ ਇਹ ਗੱਲ ਉਹ ਤੁਸੀਂ ਕੀ ਉਹ ਜੁੱਤੀਆਂ ਗੰਢਣ ਵਾਲੇ ਦੇ ਮਗਰ ਲੱਗੇ ਹਾਂ ਹਾਂ ਸਾਡਾ ਗੁਰੂ ਜੁੱਤੀਆਂ ਗੰਢਦਾ ਸੀ ਕਿਰਤ ਕਰਦਾ ਸੀ ਮਿਹਨਤ ਕਰਦਾ ਸੀ ਮਿਹਨਤ ਦੀ ਖਾਂਦੇ ਸੀਗੇ ਕਿਸੇ ਤੋਂ ਮੰਗ ਕੇ ਤਾਂ ਨਹੀਂ ਸੀ ਲੈਂਦਾ ਕਿਸੇ ਤਾਂ ਕਰਦਾ ਹੀ ਸੀ ਉਹ ਤਾਂ ਗੁਰੂ ਸੀਗਾ ਉਹ ਤਾਂ ਰੱਬ ਰੂਪ ਸੀਗਾ ਅਤੇ ਜੁੱਤੀਆਂ ਗੰਢਣਾ ਕੋਈ ਮਾੜੀ ਗੱਲ ਨਹੀਂ ਸੀ ਆਪਣੀ ਕਿਰਤ ਜਿਹੜੀ ਕਰਨੀ ਆ ਅਤੇ ਮੈਂ ਅੱਜ ਇੱਥੇ ਬੈਠੀ ਹਾਂ ਪ੍ਰੋਗਰਾਮ ਕਰਦੀ ਹਾਂ ਉਹਦੇ ਸਦਕੇ ਹੀ ਆ ਉਹ ਸਤਿਗੁਰ ਜਿਹੜਾ ਹੈ ਨਾ ਉਹ ਕਰਾਉਂਦਾ ਹੈ ਤਾਂ ਮੈਂ ਕਰਦੀ ਹਾਂ ਮੈਂ ਕੁਛ ਨਹੀਂ ਕਰ ਸਕਦੀ ਮੇਰਾ ਬਾਬਾ ਹੁੰਦਾ ਸੀਗਾ ਮੇਰਾ ਬਾਬਾ ਵੀ ਜੁੱਤੀਆਂ ਗੰਢਦਾ ਸੀ ਜੁੱਤੀਆਂ ਗੰਢ ਕੇ ਉਹਨੇ ਬਾਕੀ ਹੋਰ ਵੀ ਨਾਲ ਕੰਮ ਚੱਲਦੇ ਸੀਗੇ ਫਿਰ ਵੀ ਉਹ ਮੇਰੇ ਪੇ ਨੂੰ ਉਹਨੇ ਪੜ੍ਹਾਇਆ ਸਾਰਾ ਕੁਛ ਕੀਤਾ ਸਾਡਾ ਪੇ ਥੋੜ੍ਹਾ ਜਿਹਾ ਪੜ੍ਹਿਆ ਸੀਗਾ ਤਾਂ ਹੀ ਸਾਨੂੰ ਉਹਨੇ ਪੜ੍ਹਾਇਆ ਨਹੀਂ ਤਾਂ ਅਸੀਂ ਕਿੱਥੇ ਇੱਦਾਂ ਮਾੜਾ ਮੋਟਾ ਵੀ ਕੋਈ ਕੰਮ ਕਰਦੇ ਹੋਣਾ ਸੀ ਸਾਨੂੰ ਵੀ ਨਹੀਂ ਸੀ ਗੱਲ ਕਰਨੀ ਆਉਣੀ ਇਹ ਜਿਹੜੇ ਕਰਮ ਆ ਨਾ ਇਹ ਤੁਸੀਂ ਆਪ ਬਣਾਉਂਦੇ ਆ ਸਵਰਗ ਨਰਕ ਜਿਹੜਾ ਹੈਗਾ ਆ ਇੱਥੇ ਹੀ ਹੈਗਾ ਆ ਅੱਗੇ ਕੁਛ ਨਹੀਂ ਹੈਗਾ ਕਿਸੇ ਦਿਨ ਮਗਰ ਲੱਗ ਕੇ ਅਸੀਂ ਇੱਦਾਂ ਨਹੀਂ ਕਰਦੇ ਹੈਗੇ ਅਸੀਂ ਜਿਹਨੂੰ ਮੰਨਦੇ ਹਾਂ ਸਾਡੇ ਬਾਬੇ ਪੜਦਾਦੇ ਸਾਡੇ ਮਾਪੇ ਮੰਨਦੇ ਆਏ ਆ ਅਸੀਂ ਇੱਕੋ ਹੀ ਧਰਮ 'ਚ ਰਹਿਣਾ ਹੈ ਸਾਡਾ ਇੱਕੋ ਹੀ ਪੇ ਆ ਅਸੀਂ ਪੇ ਨਹੀਂ ਬਦਲਣਾ ਇੱਕੋ ਹੀ ਪੇ ਰੱਖਣਾ ਚਾਹੀਦਾ ਆ ਥਾਂ ਥਾਂ ਧੱਕੇ ਖਾਣ ਦੀ ਕੋਈ ਲੋੜ ਨਹੀਂ ਹੈਗੀ ਸਾਡਾ ਗੁਰੂ ਆ ਸਾਨੂੰ ਬਹੁਤ ਮਾਣ ਆ ਅਤੇ ਅਸੀਂ ਗੁਰੂ ਆ ਤਾਂ ਅਸੀਂ ਹਾਂ ਨਹੀਂ ਤਾਂ ਅਸੀਂ ਕੁਛ ਨਹੀਂ ਹੈਗੇ ਅਸੀਂ ਉਸੇ ਰਾਹ 'ਤੇ ਚੱਲਾਂਗੇ ਜਿੱਥੇ ਸਾਡੇ ਚੱਲਦੇ ਆਏ ਆ ਮਾਪੇ ਚੱਲਦੇ ਆਏ ਆ ਸਾਡੇ ਬਜ਼ੁਰਗ ਚੱਲਦੇ ਆਏ ਆ ਦੂਸਰੀ ਗੱਲ ਇਹ ਆ ਕਈ ਲੋਕ ਜਿਹੜੇ ਹੈਗੇ ਆ ਬਹੁਤ ਗਲਤ ਬੋਲਦੇ ਆ ਗਲਤ ਇਸੇ ਤਰ੍ਹਾਂ ਬੋਲਦੇ ਆ ਕਹਿੰਦੇ ਜਿਹੜੇ ਇਹ ਦਲਿਤ ਆ ਜਿਹੜੇ ਇਹ ਹਰੀਜਨ ਆ ਇਹਨਾਂ ਨੂੰ ਅਕਲ ਹੈ ਨਹੀਂ ਗੀ ਇਹ ਗੰਦੇ ਲੋਕ ਆ ਇਹ ਗੰਦ 'ਚ ਰਹਿੰਦੇ ਆ ਇਹਨਾਂ ਦੇ ਕੋਲ ਮੁਸ਼ਕ ਆਉਂਦਾ ਆ ਇਹਨਾਂ ਦੀ ਨਲੀਆਂ 'ਚ ਆਉਂਦੀਆਂ ਆ ਵੀ ਤੁਸੀਂ ਆਪਣੀ ਮਾਂ ਨੂੰ ਪੁੱਛੋ ਤਾਂ ਜੋ ਤੁਸੀਂ ਨਿੱਕੇ ਨਿੱਕੇ ਸੀ ਤੁਹਾਡੀਆਂ ਨਲੀਆਂ ਨਹੀਂ ਸੀ 'ਚ ਆਉਂਦੀਆਂ ਕੀ ਗੱਲ ਤੁਸੀਂ ਕਿਤੇ ਐਡੇ ਹੀ ਹੋਏ ਸੀਗੇ ਹੈ ਨਾ ਇਹ ਗੱਲਾਂ ਜਿਹੜੀਆਂ ਹੈਗੀਆਂ ਆ ਫਿਰ ਉਹਨਾਂ ਦਾ ਜਵਾਬ ਉਹਨਾਂ ਦੇ ਕਿਸੇ ਬੰਦੇ ਨੇ ਦਿੱਤਾ ਤਾਂ ਫਿਰ ਉਹ ਦੇਖੋ ਹੁਣ ਅੱਗੇ ਕੀ ਹੁੰਦਾ ਆ ਲੋਕਾਂ ਨੂੰ ਸਮਝ ਹੈ ਨਹੀਂ ਗੀ ਗੱਲ ਕਰਨੀ ਦੀ ਅਕਲ ਹੈ ਨਹੀਂ ਗੀ ਉੱਦਾਂ ਹੀ ਜੋ ਮੂੰਹ ਆਉਂਦਾ ਉਹ ਬੋਲ ਦਿੰਦੇ ਆ ਪਰ ਇਹ ਗਲਤ ਗੱਲਾਂ ਹੈਗੀਆਂ ਆ ਜੇ ਤੁਸੀਂ ਕੋਈ ਚੰਗੀ ਗੱਲ ਨਹੀਂ ਨਾ ਕਰ ਸਕਦੇ ਕਿਸੇ ਦੇ ਨਾਲ ਮਾੜੀ ਵੀ ਨਾ ਕਰੋ ਅਤੇ ਕਈ ਲੋਕ ਬਹੁਤ ਜਿੱਦਾਂ ਗਲਤ ਬੋਲ ਜਾਂਦੇ ਆ ਕਈ ਜਿਹੜੇ ਸਾਡੇ ਸ਼ਬਦ ਆ ਸਾਡੀ ਗੁਰਬਾਣੀ ਦੇ ਸ਼ਬਦ ਆ ਉਹਨਾਂ ਨੂੰ ਮਖੌਲ ਵਿੱਚ ਉਡਾਉਂਦੇ ਆ ਅਤੇ ਉਹ ਵੀ ਗਲਤ ਗੱਲ ਹੈਗੀ ਆ ਗੁਰਬਾਣੀ ਜਿਹੜੀ ਆ ਉਹ ਤੋਂ ਉਹਨੂੰ ਪੜ੍ਹੋ ਉਹ ਤੋਂ ਸਿੱਖਿਆ ਲਵੋ ਗੁਰਬਾਣੀ ਕੀ ਕਹਿੰਦੀ ਆ ਇੱਕ ਇੱਕ ਲਫ਼ਜ਼ ਜਿਹੜਾ ਤੁਸੀਂ ਹੈ ਨਾ ਰੋਜ਼ ਦਾ ਚੇਤੇ ਕਰੋਗੇ ਤਾਂ ਤੁਹਾਨੂੰ ਉਹਦਾ ਫਾਇਦਾ ਹੀ ਹੋਣਾ ਆ ਨੁਕਸਾਨ ਨਹੀਂ ਹੋਣਾ ਤੁਸੀਂ ਇਸ ਰਸਤੇ ਚੱਲ ਕੇ ਦੇਖੋ ਚੱਲਣ ਦੀ ਲੋੜ ਆ ਹੋਰ ਤੁਸੀਂ ਕਰਨੇ ਦੀ ਕੁਛ ਲੋੜ ਨਹੀਂ ਹੈਗੀ ਗੁਰਬਾਣੀ ਪੜ੍ਹੋ ਤੁਹਾਡਾ ਮਨ ਟਿਕੇ ਮਨ ਨੂੰ ਟਿਕਾਵੋ ਇੱਧਰ ਉੱਧਰ ਜਿਹੜੀਆਂ ਤੁਸੀਂ ਗੱਲਾਂ ਕਰਦੇ ਆ ਇਹ ਨਾ ਕਰੋ ਅਤੇ ਅਸੀਂ ਇਹ ਉਮੀਦ ਕਰਦੇ ਹਾਂ ਵੀ ਚੰਗਾ ਚੰਗੀ ਸੋਚ ਰੱਖੋ ਤੁਸੀਂ ਜਿੱਧਰ ਮਰਜ਼ੀ ਤੁਰੇ ਫਿਰੋ ਸਾਨੂੰ ਕੋਈ ਉਹਦੇ ਨਾਲ ਮਤਲਬ ਨਹੀਂ ਅਤੇ ਅਸੀਂ ਆਪਣੇ ਧਰਮ ਵਿੱਚ ਰਹਿ ਕੇ ਆਪਣੇ ਗੁਰੂ ਨੂੰ ਮੰਨਦੇ ਹੋਏ ਤਾਂ ਅਸੀਂ ਇੱਦਾਂ ਹੀ ਬਸ ਗੱਲਬਾਤ ਜਿਹੜੀ ਸਾਡੀ ਹੈਗੀ ਆ ਅਸੀਂ ਕਰਦੇ ਰਹਿਣਾ ਆ ਤਾਂ ਜੇ ਕੋਈ ਮਾੜਾ ਕਹਿੰਦਾ ਆ
तो वह साडा सतगुर आप ही जानता है। तो ये जड़िया गल् इस करके मैं कीतियाँ ये जोड़े प्रोग्राम मैं शुरू किया जी अज मैं कहानी थानू सुनाई है। असी सुंदर नहीं है साढ़े च बीमारियां आ बहुत कुछ आ तो सुंदर साढ़े होंगे आ जोड़े साढ़े संस्कार आ साढ़े जोड़े सुंदरता बोलवाणी आ साड़ी तो जो भी असं करते हैं हूँ कई गुरद्वार गल् इदा हों गुरद्वरे मैं देखती सी प्रोग्राम किसी ने गल की गुरद्वरे लंगर चलता सी किसी बजुर् कोई दिन वह नहीं रख्या हों अज साग तो मक्की की रोटी देनी है तो वह मक्की की रोटी को बजुर्ग आया कहिंदा भी मैं साग मक्की की रोटी खानी है। वह कहिंदे नहीं साग ही आ कल्ला मक्की की रोटी तो है नहीं गी तो मक्की की रोटी तो साग ना तो दूजी रोटी खा ला लंगर गुरु का लंगर सीगा सारियां लई हुंदा इक्को ही हुंदा उह ते उह जिहड़ा फिर वह ठीक है उहनूं दूसरी कणक की रोटी दे के उहनूं बिठा दिता तो उहदी जगह फिर नाल पिछे उह इक होर आ गया उहदी प्लेट उहदी थाली विच मक्की की रोटी रख दित्ती। वी क्यों जे तुसीं सेवा करनी है निष्काम सेवा करो सही सेवा करो सेवा विच वी तुसीं फर्क करदी आ फिर तुसी घर बह जाओ अपने फिर उत्थे जाण दी गुरद्वारे कोई लोड़ नहीं हैगी काम करने है चंगे करो ते तुसी भी टैलीफोन कर सकदी आ तुसी भी गल्लां कर सकदे जो तुहाडे दिल च आ तुसी उदा कर सकदी आ ते सच जिहड़ा हुंदा है ना सच लुकिया नहीं रहिंदा सच कह हो जांदा है। मैं तुहाडे को हाथ जोड़ के माफ़ी मंगदी आ जे मेरे तो कोई गलती हो गई होवे तां जो मेरे दिल च सीगी उह मैं अज तां कीती आ क्योंकि साढ़े ही भैणा भरा आ साढ़े विच्चों ही हुंदे उह जिहड़े इदां दीआं गल्लां कर जांदे आ ते नहीं सोहणा लगदा कई वारी जे साढ़े सतगुरु नूं कोई गल कहिंदा आ असीं नहीं बर्दाश्त कर सकदे। जिद्दां कहिंदे रूप रंग देख के इनसान दी फितरत दा अंदाजा ना लाया करो क्योंकि वफादार ते चंगे लोग हमेशा सादगी विच ही मिलदे हन। वफादार ते चंगे लोग सादगी विच ही हुंदे आ रंग रूप दा अंदाजा लाउण दी कोई लोड़ नहीं हैगी कोई फायदा नहीं हैगा। कहिंदे सदियां जिड्डे सबक पलां विच सिखा दिंदी है मुसीबत तो वड्डा अध्यापक कोई नहीं हैगा। जदों मुसीबत आउंदी आ ना बंदे नूं फिर पता लगदा आ मुसीबत नाल किद्दां तुहाडे वो टाइम लंघदे आ मुसीबतां च ते वो एक तरह फिर बंदे नूं सबक भी मिलदा आ सबक सीखना चाहीदा आ सिख सिख के असीं अगे वधदे आ। देखो पंछियां दी फितरत किन्नी सोहणी आ हमेशा रल के उड़दे ने कई इंसानां दी फितरत इन्नी अजीब आ कि रले होए नूं भी रल नहीं दिंदे गल सही आ। पंछी जिहड़े आ तुसीं देखे होणे आ डारां बन बन के उह इकट्ठे हो के रात नूं शाम जी उड़दे आ आसमान विच तां साढ़े जिहड़े लोक आ साढ़े रलिया होयां नूं भी धक्के मार के परे कर दिंदे आ उन्हां दी फितरत आ उन्हां दी फितरत हैगी आ वी असीं इकट्ठे रहिणा आ तो साढ़े लोगों की फितरत आ नहीं हो किदा जावे इदा इकट्ठा कोई हो किदा जावे पर नहीं कट्ठ विच कट्ठ विच फायदा आ कल्ले कल्ले दा कोई फायदा नहीं। तो नेकी सिमरन तो नसीब विच जो लिखिया है नेकी सिमरन तो नसीब विच जो लिखिया वह तैनू जरूर मिलेगा। नेकी सिमरन का बीज बीजे तो रूहानी फुल खिलूगा जे तुसी नेकी करते हैं सिमरन करते हैं तो जे इदा दे तुसी रोज़ करते हैं एक तरह का बीज बीजते हैं इदा तो थानू रूहानी फुल खिलूगा थोड़ी रूह जड़ी है ना रूह थोड़ी वो चंगिया चंगिया गल्लां वाले चंगे चंगे ख्याल थोड़े रूह च आउणगे करके देखो फिर तुसी बिल्कुल समझ जाओगे। एक बार करके देखो तुसी सोहनिया सोहनिया गल्लां नूं तुसी रोज़ सोचिया करो करिया करो पढ़निया तो सोहनिया सोहनिया गल्लां पढ़िया करो बहुत कुछ हैगा है बुकां भी बहुत तरह दियां हैगियां किताबां बहुत तरह दियां सोहनिया किताबां पढ़ो तुसी सोहनिया गल्लां देखो जे टीवी मीडिया विच भी देखना मीडिया च भी बहुत सोहना सोहनिया गल्लां भी हैगियां कई कुछ हैगा माड़े लोग भी हैगे चंगे भी हैगे आ ते असीं की करना आ
ਅਸੀਂ ਚੰਗਿਆਂ ਨੂੰ ਅਡਾਪਟ ਕਰਨਾ ਆ, ਮਾੜਿਆਂ ਦਾ ਨਹੀਂ ਅਸੀਂ ਰੱਖਣਾ। ਮਾੜਿਆਂ ਨੂੰ ਅਸੀਂ ਇਹ ਕਹਿੰਦੇ ਵੀ ਉਹਨਾਂ ਨੂੰ ਚੰਗੇ ਬਣਾਉਣਾ ਆ, ਅਸੀਂ ਉਹਨਾਂ ਨੂੰ ਪਿੱਛੇ ਨਹੀਂ ਕਰਨਾ, ਉਹਨਾਂ ਨੂੰ ਵੀ ਨਾਲ ਰੱਖਣਾ ਆ। ਇਸੇ ਕਰਕੇ ਰੱਖਣਾ ਵੀ ਅਸੀਂ ਕਹਿੰਦੇ ਉਹ ਵੀ ਚੰਗੇ ਰਾਹ ਲੱਗਣ। ਇਹ ਸਾਡਾ ਇਹ ਹੀ ਆ, ਸਾਡਾ ਸਤਿਗੁਰ ਸਾਨੂੰ ਇਹ ਦੱਸਦਾ ਆ। ਕਹਿੰਦੇ ਜਿਹੜਾ ਇਨਸਾਨ ਪਰਮਾਤਮਾ ਦੇ ਦਿੱਤੇ ਹੋਏ ਨੂੰ ਬਹੁਤਾ ਕਰਕੇ ਜਾਣਦਾ ਆ, ਅਤੇ ਉਹ ਇਨਸਾਨ ਜ਼ਿੰਦਗੀ 'ਚ ਕਦੇ ਕਿਸੇ ਦਾ ਮੁਹਤਾਜ ਨਹੀਂ ਹੁੰਦਾ ਹੈ। ਬਿਲਕੁਲ ਸਹੀ ਆ, ਜਿਹੜਾ ਇਨਸਾਨ ਆ ਥੋੜ੍ਹੇ ਨੂੰ ਵੀ ਬਹੁਤਾ ਕਰਕੇ ਜਾਣ ਲੈਂਦਾ ਆ, ਉਹ ਜ਼ਿੰਦਗੀ 'ਚ ਕਿਸੇ ਦਾ ਮੁਹਤਾਜ ਨਹੀਂ ਹੁੰਦਾ। ਅੱਗੇ ਕੋਲ ਵੱਲ ਵੱਧਦੇ ਹਾਂ। ਹੈਲੋ ਜੀ, ਕਾਂਛੀ ਟੀਵੀ ਦੇ ਵਿਹੜੇ ਵਿੱਚ ਸਵਾਗਤ ਆ ਜੀ। ਹਾਂਜੀ ਭੈਣ ਜੀ, ਆਸ਼ਾ ਜੀ, ਮੈਂ ਡੇਵਿਡ ਰਾਮ ਬੋਲ ਰਿਹਾ। ਹਾਂਜੀ ਡੇਵਿਡ ਜੀ, ਤੁਹਾਡਾ ਸਵਾਗਤ ਆ ਜੈਗਤ ਦੇ ਵਿੱਚ। ਤੁਹਾਨੂੰ ਗੁਰਦੇਵ, ਜੈ ਭੀਮ, ਜੈ ਭਾਰਤ। ਤੇ ਦੇਖੋ ਜੀ, ਬਹੁਤ ਵਧੀਆ ਤੁਸੀਂ ਪ੍ਰੋਗਰਾਮ ਹਮੇਸ਼ਾ ਲੈ ਕੇ ਆਉਂਦੇ ਆ ਜੀ। ਤੇ ਮੈਂ ਥੋੜਾ ਜਿਹਾ ਸੁਣਿਆ ਤਾਂ, ਜਿੰਨੇ ਵੀ ਮੈਂ ਸੁਣਿਆ ਬਹੁਤ ਵਧੀਆ ਬੋਲ ਕੇ ਗਏ ਆ। ਹਾਂਜੀ, ਤੇ ਤਾਂ ਦੇਖੋ ਜੀ, ਗੁਰੂਆਂ ਕਰਕੇ ਤਾਂ ਆਪਾਂ ਇੱਥੇ ਬੈਠੇ ਹਾਂ ਨਾ, ਜਿਹੜੇ ਆਪਣੇ ਮਹਾਂਪੁਰਸ਼ ਹੋਏ, ਆਪਣੇ 10 ਗੁਰੂ ਹੋਏ ਆ, ਦੇਖੋ ਕੁਰਬਾਨੀਆਂ ਹੋਈਆਂ ਇੰਨੀਆਂ, ਉਹਨਾਂ ਕਰਕੇ ਬਦੌਲਤ ਦੇ ਕਰਕੇ ਆਪਾਂ ਇੱਥੇ ਬੈਠੇ ਹੋਏ ਨਾ। ਆਪਣੇ ਗੁਰੂ ਦਾਸ ਮਹਾਰਾਜ ਵੀ ਦੇਖ ਲਓ ਕਿੰਨਾ ਸਾਡੇ ਲਈ ਉਹਨੇ ਕੀਤਾ ਹੈਗਾ ਆ। ਤੇ ਇੱਕ ਹੈ ਨਾ, ਇੱਕ ਸ਼ਿਸ਼ ਆ ਆਪਣੇ ਗੁਰੂ ਨੂੰ ਕੀ ਕਹਿ ਰਿਹਾ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਮੈਂ ਕਿਹਾ ਗਾ ਕੇ ਵਿਖਿਆਨ ਕਰ ਦੇਵਾਂ ਜੀ। ਕਰ ਰਹਿਮਤ ਆਪਣੇ ਸੇਵਕ ਪਰ, ਤੇਰੇ ਕਦਮਾਂ 'ਚ ਮੇਰਾ ਸਾਹ ਨਿਕਲੇ। ਕਰ ਰਹਿਮਤ ਆਪਣੇ ਸੇਵਕ ਪਰ, ਤੇਰੇ ਕਦਮਾਂ 'ਚ ਮੇਰਾ ਸਾਹ ਨਿਕਲੇ। ਐਸੀ ਫੇਰ ਛੁਰੀ ਇਸ ਹਲਕ ਉੱਤੇ, ਨਾ ਨਿਕਲੇ ਨਾ ਸੀ ਨਿਕਲੇ। ਕਰ ਰਹਿਮਤ ਆਪਣੇ ਸੇਵਕ ਪਰ, ਤੇਰੇ ਕਦਮਾਂ 'ਚ ਮੇਰਾ ਸਾਹ ਨਿਕਲੇ। ਸਤਿਗੁਰਾਂ ਤੋਂ ਸਦਕੇ ਜਾਵਾਂ ਮੈਂ, ਇਹ ਜਿੰਦੜੀ ਕੋਲ ਕਮਾਵਾਂ ਮੈਂ। ਸਤਿਗੁਰਾਂ ਤੋਂ ਸਦਕੇ ਜਾਵਾਂ ਮੈਂ, ਇਹ ਜਿੰਦੜੀ ਕੋਲ ਕਮਾਵਾਂ ਮੈਂ। ਚੁੱਕ ਤੂੜ ਮੱਥੇ ਤੇ ਲਾਵਾਂ ਮੈਂ, ਸਤਿਗੁਰ ਮੇਰਾ ਜਿਸ ਲਾ ਨਿਕਲੇ। ਚੁੱਕ ਤੂੜ ਮੱਥੇ ਤੇ ਲਾਵਾਂ ਮੈਂ, ਸਤਿਗੁਰ ਮੇਰਾ ਜਿਸ ਰਾਹ ਨਿਕਲੇ। ਕਰ ਰਹਿਮਤ ਆਪਣੇ ਸੇਵਕ ਪਰ, ਨਾ ਹੀ ਨਿਕਲੇ ਨਾ ਹਾਂ ਨਿਕਲੇ। ਕੀ ਲੈਣਾ ਦੀਨ ਈਮਾਨ ਵਿੱਚੋਂ, ਸਾਨੂੰ ਲੱਭਿਆ ਤੇਰੇ ਨਾਮ ਵਿੱਚੋਂ। ਕੀ ਲੈਣਾ ਦੀਨ ਈਮਾਨ ਵਿੱਚੋਂ, ਸਾਨੂੰ ਲੱਭਿਆ ਤੇਰੇ ਨਾਮ ਵਿੱਚੋਂ। ਤੇਰੇ ਚਰਨਾਂ ਦੀ ਧੂੜ ਮਿਲ ਗਈ ਸਾਨੂੰ, ਇਸ ਵਿੱਚ ਸਭ ਕੁਛ ਮਿਲ ਗਿਆ ਹੈ। ਕਰ ਰਹਿਮਤ ਆਪਣੇ ਸੇਵਕ ਪਰ, ਤੇਰੇ ਕਦਮਾਂ 'ਚ ਮੇਰਾ ਸਾਹ ਨਿਕਲੇ। ਐਸੀ ਫੇਰ ਛੁਰੀ ਇਸ ਹਲਕ ਉੱਤੇ, ਨਾ ਸੀ ਨਿਕਲੇ ਨਾ ਹਾਂ ਨਿਕਲੇ। ਨਾ ਸੀ ਨਿਕਲੇ ਨਾ ਹਾਂ ਨਿਕਲੇ। ਜੋ ਬੋਲੇ ਸੋ ਨਿਰਭੈ ਸਤਿਗੁਰ ਅਵਦਾਸ ਮਹਾਰਾਜ ਕੀ ਜੈ। ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਦੇਵ ਜੀ, ਬਹੁਤ ਸੋਹਣਾ। ਦੇਖੋ ਜੀ, ਸ਼ਬਦ ਇਹ ਕਹਿ ਕੇ ਗਏ ਆ, ਤੇਰੇ ਕਦਮਾਂ 'ਚ ਮੇਰਾ ਸਾਹ ਨਿਕਲੇ। ਤਾਂ ਇਹ ਜਿਹੜੀਆਂ ਗੱਲਾਂ ਆ, ਅਸੀਂ ਜੇ ਉਹਨਾਂ ਨੂੰ ਮੰਨਦੇ ਹਾਂ ਤਾਂ ਅਸੀਂ ਇਹ ਚਾਹੁੰਦੇ ਹਾਂ। ਅਤੇ ਦੇਖੋ ਜੀ, ਜਿੱਦਾਂ ਕਹਿੰਦੇ ਆ, ਇੰਨਾ ਕਿਵੇਂ ਸਤਾ ਲੈਂਦੇ ਹੋ, ਇੰਨਾ ਕਿਵੇਂ ਸਤਾ ਲੈਂਦੇ ਹੋ, ਰੱਬ ਨੂੰ ਵੀ ਥੱਲੇ ਲਾ ਲੈਂਦੇ ਹੋ। ਇਹ ਲੋਕਾਂ ਦਾ ਜਿਹੜੀ ਫਿਦਰਤ ਆ ਨਾ, ਕੁਛ ਇੱਦਾਂ ਦੀ ਆ। ਅੰਦਰੋਂ ਹੱਸਦੇ ਹਾਸੇ ਭੈੜੇ, ਅੱਥਰੂ ਖੂਬ ਬਹਾ ਲੈਂਦੇ ਹੋ। ਇੱਦਾਂ ਦੀਆਂ ਗੱਲਾਂ ਲੋਕਾਂ ਦੀਆਂ ਹੈਗੀਆਂ ਆ। ਅਤੇ ਬਹੁਤ ਕੁਛ ਲੋਕ ਕਰਦੇ ਆ, ਕੋਈ ਸਮਝ ਨਹੀਂ ਲੱਗਦੀ ਹੈਗੀ। ਮੈਂ ਤਾਂ ਅੱਜ ਇਸੇ ਕਰਕੇ ਕਹਿੰਦੀ ਸੀ, ਮੈਂ ਕਿਹਾ ਜਿੱਦਾਂ ਦੀ ਤੁਸੀਂ ਕੰਮ ਕਰੋਗੇ ਉੱਦਾਂ ਦੇ ਕਰਮ ਬਣਨੇ ਆ। ਕਰਮ ਬਣਾਉਣਾ ਤੁਹਾਡੇ ਹੱਥ ਵੱਸ ਹੈਗਾ ਆ,
चंगी सोच रखो, चंगियां गल्लां करो, चंगे दोस्त बनाओ जिहड़े ओह ही तुहाडी गल समझण, पता भी लगे। तां दूसरी गल इह हैगी जिहदा कहिंदे हज़ार ते किसी दा लख मार के, इत्थे बड़े लोकी खुश हुंदे ने, हज़ार जां लख मार के बड़े खुश हुंदे ने। लोकी हक मार के बैठे छड्डी बैठे, हाँ असीं नीली छत आसरे, रोणगे मत्थे वेखी हाथ धर के। जे तुसीं किसी का पैसा मार के तुसीं कह देंगे असीं इन्ने पैसे मार ले, इन्ने की कर लेना, कोई कुछ नहीं कर सकता, करना तो कुछ नहीं, जो करना हो सतगुर ने करना आ, तो बंदा कुछ नहीं कर सकता हैगा। तो किसी का हक जो तुसीं मारदे तुसीं तो कह देंगे भी कोई गल नहीं, उन्हूं कड़ा उन्हें की कर लेना, कुछ नहीं करना उन्हें, है ना। तो पर यह टाइम ही दसदा हुंदा, यह वक्त ही दसदा आ भी की हो सकता आ। बंदा तो चुप करके बह जाता, चल कोई नहीं मैं कमाई होर कर लूँगा, होर मिल जाएंगे। तो तुसीं भी टैलीफोन कर सकते, तुसीं भी आ सकते हैं, अपनियां गल्लां कर सकते हैं, जो भी तुहाडे दिल च कह सकते हैं। टैलीफोन स्क्रीन दे मोहरे आ रहा जिदा कहिंदे पूरे दिते आ गिण के रब दाने, पूरे दिते आ गिण के रब दाने, ना घट खाने ना वध खाने, नाले साह भी मिले आ गिणती दे, ना घट आने ना वध आने। अगे कोल वाल वधदे आ। हैलो जी, कांशी टीवी दे वेड़े विच स्वागत है जी। हैलो भैन जी, मैं तरसेम बेडफोर्ड तो बोलदा जी। हाँ जी वीर जी, तुहाडी प्यारी प्यारी जय गुरदेव जी। जय गुरदेव जी, ते तुसी तुहाडा प्रोग्राम बहुत अच्छा जा रहा। थैंक यू वीर जी। सतगुर गरीबदास जी दा बरसी डे सीगा, ते मैं दो सत्रा बोलना चाहना जी। जी हाँ जी, सतगुर गया विछोड़ा पाके, किस अगे दुख फूला हू, पंछी उड़ गया मार डारी, कल जो करे कलोला हू। गरीब दास गुरु नजर न आवे, किथों जाके टोला हू, विछड़िया प्रीतम कोई मलावे, सौ बारी जिंद घोला हू। मिले मंजल ना जिस रात तुर गया, इस गलों मैं टोला हूँ। लाला दावण जा रहा तुर गया, रीड किस अगे खोला हूँ। मिठी धुन ओदी पै जावे, कन्नी मैं डरदी ना बोला हूँ। मोड़ देवे कोई प्रीतम मेरा, जिंद बराबर तोला हूँ। पै गई ताड़ कवेले घर विच, लोकां करन रठोला हूँ। चली हो गई वांग दीवानिया, जिंद खाक विच रोला हूँ। थैंक यू वेरी मच। थैंक यू। हाँ जी वीर जी, जय गुरदेव, धन गुरदेव जी। हाँ जी, तरसेम बंगड़ जी छोटी जी कह के जाते होंगे, गल बहुत सोहनी होंगी आ, तो बहुत सोहना ये शब्द कह के गए आ। तो जिदा मैं गल करती सी, नाले साह भी मिले आ गिणती दे, ना घट आने ना वध आने, है आखिरी समा ते जगह केड़ी, ना तू जाने ना मैं जाना। अगे कोर लाल वधदे आ। हैलो जी, कांशी टीवी दे वेड़े विच स्वागत है जी। हाँ जी, जय गुरदेव जी। आशा जी, जय गुरदेव, धन गुरदेव वीर जी। मैं चरजीत सिंह बोलदा, बाहर गया इस तो थोड़ी जी, मैं थोड़ी गलबात सुनी आ। हाँ जी, ते क्योंकि जे आपां भी हैगे कहिंदे बाणी तां आपां बहुत कुछ दसदी हैगी आ। हाँ जी, ते जे आपां उत्ते भी सुन के ते अमल करिए ते बहुत सुधार बणना हो सकदा आ। सारी दुनिया दा जिद्दां कहिंदे बेगमपुरा बन सकदा जे उत्ते बाणी ते चलण तां। हाँ जी, ਤੇ ਬਾਕੀ ਦਾ ਇੱਥੋਂ ਲਿਜਾਣਾ ਹੋਰ ਕੁਛ ਨਹੀਂ ਗਾ ਹੈਗਾ ਜੀ। ਤੇ ਕਹਿੰਦੇ ਆਪਾਂ ਜਿੱਦਾਂ ਉਦਾਂ ਜਾਣਾ ਹੈਗਾ, ਤੇ ਬੰਦਾ ਹੈਗਾ ਜਿਹੜਾ ਹੈਗਾ ਤੇ ਆਪਣੇ ਆਪ ਨੂੰ ਜ਼ਿਆਦਾ ਉੱਚਾ ਸਮਝਦਾ ਕੋਈ ਹੈਗਾ ਜਾਂ ਅਮੀਰ ਜਾਂ ਕਿੰਨਾ ਹੈਗਾ, ਇੱਕ ਦੂਸਰੇ ਦਾ ਨਫ਼ਰਤ ਕਰਦਾ ਹੈਗਾ ਆ ਜੀ, ਤੇ ਇਹ ਕਿਸੇ ਕੰਮ ਨਹੀਂ ਹੈ, ਕਿਉਂਕਿ ਜਿਹੜੇ ਬੰਦੇ ਦੇ ਵਿਚਾਰ ਹੀ ਜਿਹੜੇ ਹੈਗੇ ਉਦਾਂ ਦੇ ਮਾੜੇ, ਜਿਹੜਾ ਬੰਦੇ ਹੈਗੇ ਆ ਸੋਚਿਆ ਉਹਨੂੰ ਮਾੜਾ ਹੀ ਕਹਿਣਾ, ਚਾਹੇ ਜਿੰਨਾ ਮਰਜ਼ੀ ਆਪਣੇ ਨੂੰ ਉੱਚਾ ਕਹਿੰਦਾ। ਤੇ ਰੱਬ ਦੀ ਨਿਗਾਹ ਤੇ ਆਪਾਂ ਸਾਰੇ ਇੱਕੋ ਜਿਹੇ ਹੈਗੇ ਆ, ਇੱਕੋ ਹੀ ਆ। ਹਾਂਜੀ, ਇੱਕੋ ਹੀ ਆ, ਤੇ ਇੱਕੋ ਹੀ ਸਮਝਣਾ ਚਾਹੀਦਾ ਹੈਗਾ ਇਹ ਬਾਣੀ ਆਪਾਂ ਨੂੰ ਸੁਣਾਉਂਦੀ ਹੈ। ਬਿਲਕੁਲ ਹਾਂਜੀ, ਤੇ 36 ਮਹਾਪੁਰਸ਼ ਦੇ ਲੋਕ ਇਕੱਠੇ ਹੋ ਕੇ ਬੈਠੇ ਆ, ਉਹਨੂੰ ਨਹੀਂ ਸਾਰਿਆਂ ਨੂੰ ਇੱਕੋ ਹੀ ਹੈਗਾ, ਤੇ ਜਗ੍ਹਾ ਤੇ ਹੈਗਾ ਬੈਠੇ ਆ, ਤੇ ਸਾਰਿਆਂ ਨੂੰ ਉਹ ਉਪਦੇਸ਼ ਵੀ ਉਹਨਾਂ ਦਾ ਇੱਕੋ ਜਿਹਾ ਸਾਂਝਾ ਹੈਗਾ। ਹਾਂਜੀ, ਤੇ ਗੁਰੂਦਾਸ ਜੀ ਦੀ ਬਾਣੀ ਕਹਿੰਦੇ ਹਨ ਕਿ ਜਿੱਦਾਂ ਜਲ ਕੀ ਪੀਤ ਪਵਨ ਕਾ ਥੰਬਾ, ਰਕਤ ਮੂਨ ਕਾ ਗਾਰਾ, ਹਾਰਡ ਮਾਸ ਨਾੜੀ ਕੋ ਪਿੰਜਰ ਪੰਖੀ ਬਸੇ ਬੇਚਾਰਾ, ਪ੍ਰਾਣੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ।
राखो कंध सारो नीमा साढ़े तीन हाथ तेरी सीमा जी। मंके पाल बाग से डेरी ए तन होए गो पसंद की डेरी जी। ऊंचे मंदर सुंदर नारी राम नाम इन बाजी हारी। मेरी जात कमीनी पात कमीनी ओछा जन्म हमारा सरनागत राजा रामचंद कह रविदास मारा। सो सतगुरु जी समझाते हैं लोगों को कहें तू है कि कुछ भी चाहे जिदा मर्जी अपने होगा चाहे पग बन ला जिदा है होर की है चाहे जिदा मर्जी तेको मैल हो जो भी है अखीर ते तेरी साढ़े तीन हाथ जी ओ होनी है तेन जे मिलनी हैगी तो ना कुछ तू लैके आया सी ना कुछ लैके जाना है इस करके जे कुछ नाल तेरे जाना है तो रब का ना ही जाना है। सो जो है रब का ना ही लै है तो एक दूसरे जो इज्जत मान करते ही है भी ठीक है। सो बहुत बहुत शब्द कह के जाते बहुत सोहना लगता जो शब्द कहें देखो जी तुम भी आ सकते हो टाइम तो थोड़ा ही रहा उदा फिर भी जो तुम थोड़ी जी गल करनी है तो कर सकते हैं तो जिदा मैं कहती हाँ नाले साह भी मिले गिनती दे ना घट आने ना वध आने आखरी समा ते जगह केड़ी ना तू जाने ना मैं जाना। आखरी समा जगह केड़ी ना तू जाने ना मैं जाना कोई पता नहीं असी कित्थे जाना आ कित्थे मुकना आ की साडा होना आ जन्मदाता जे उन्हें टाइम दिता है थोड़ा बाला पता लग जाता है इन्ने के टाइम ते मरने का कोई टाइम नहीं है। फिर असी क्यों इदां दी गल्लां करते हैं क्यों असी आ एक तरह का यह कूड़ा ही चक्की फिरते ना आप जो गंद जरा बोलते हैं कई लोग जड़े आ सारे तो नहीं है सारे चंगे भी नहीं तो सारे माड़े भी नहीं है तो जोड़े कुछ कुछ लोग जोड़े इदा गलत बोलते गुरुआ बोलते किसी की निंदा चुगली करते तो गंद चक्की फिरते हैं तुम आप ही गंदे हैं कूड़ा चक्की फिरते हैं तुम गंद ढोते हैं ये गलत गल हैगी चंगे बनो चंगी सोच रखो उच्ची सोच रखो इदां दी सोच बनावो तो सारी दुनिया जिहड़ी आ तुहाडा एक दूसरे दे बन जावो तो कोई लोड़ ही नहीं हैगी इदां दी गल्लां लियाउण दी। राणी रा देखो जी सारी दुनिया च सारिआं नूं ठेस पहुँची आ सानूं भी बहुत दुख लगता आ असीं ओह देखो टीवी ते देखदे आ ते उहने अपने 70 साल जिहड़े गुजारे आ लोकां दे दिलां ते राज कीता आ दिलां ते राज करना चाहीदा दिलां ते तुसीं इदां दी गल करो जिहड़ी अगले दे दिल विच बह जाए वह फलाना सी उहने गल आ कीती सी सोहणी लगदी सी सोहणियां गल्लां करिआ करो माड़ियां तो असीं की लैणा माड़े काते बणना आ माड़े बणने की कोई लोड़ नहीं। सतगुर जिहड़ा आ उह बड़ा बयांत आ तुसीं उहदे मोहरे अरदास करके देखो जिदा कहिंदे आ जे दिल विच कोई रह गई आ कर ला कोई गल नहीं तो जिंदगी मुठियां विच भर लै गई भर लै कोई गल नहीं अपनिया ने खुशियां भी तो दित्तियां दुख भी तो हस के जर ला कोई गल नहीं जे अपने खुशियां दिंदे आ दुख भी हस के जर ला कोई गल नहीं। ये उतरा चढ़ा जिहड़े जिंदगी दे आ ये आउंदे जांदे रहिंदे आ आउंदे जांदे रहिंदे आउंदे जांदे रहिणे आ हुंदी रहिंदी इदां ते जिदां कहिंदे आ जो किरत करदे किरती दा सत्कार करो जो किरत करदे किरती दा सत्कार करो कदी भी खंड दे विच रेत मलायो ना। खंड दे विच रेत मलाउण दी कोई लोड़ नहीं हैगी जिहड़े मेहनतां करदे आ मेहनतां दा सत्कार करो। अगे साडा टाइम मुक्कण वाला ही आ कांशी टीवी ते जिहड़े स्रोते आए आ जां मैं गल्लां बातां कीतियां कांशी टीवी दा कोई लैणा देणा नहीं हैगा स्रोतियां दे अपने व्यू सी मेरे अपने व्यू आ तो कोई गलती हो माफ़ करना अगले हफ्ते मैं फिर आऊँगी छोटी जी कहानी लैके तो अगले हफ्ते तुसीं इदां साथ देना तो जिन्हें भी साढ़े प्यारे प्यारे स्रोते आ सारिआं नूं सतगुरु चढ़दी कला च रखे तंदुरुस्त रहन खुशियां मानन तो अगले हफ्ते मैं तुहानूं इदां ही इसे चैनल ते कांशी टीवी ते मिलूँगी तो मैं यह उम्मीद करदी हाँ। तो जे परमात्मा ने साह बख्शे तो तुहाडे नाल गल्लां बातां होणगीआं ते सारिआं नूं मेरे वल्लों प्यारी प्यारी मिठी मिठी निघी निघी जय गुरदेव धन गुरदेव।